ਸੋ ਪ੍ਰੋਗਰਾਮ ਦੇ ਪਹਿਲੇ ਹਿੱਸੇ 'ਚ ਆਪਾਂ ਪ੍ਰੋਗਰਾਮ ਸ਼ੁਰੂ ਕਰਦੇ ਹਾਂ, ਉਸ ਤੋਂ ਬਾਅਦ ਜਸਵੀਰ ਸਿੰਘ ਦੇ ਨਾਲ ਤੁਸੀਂ ਬਾਕੀ ਦਾ ਪ੍ਰੋਗਰਾਮ ਸੁਣੋਗੇ। ਔਰ ਸਾਡੇ ਮਹਿਮਾਨ ਹਮੇਸ਼ਾ ਦੀ ਤਰ੍ਹਾਂ ਜਤਿੰਦਰ ਪੰਨੂ ਜੀ ਦਾ ਆਪਾਂ ਸਵਾਗਤ ਕਰਦੇ ਪ੍ਰੋਗਰਾਮ 'ਚ। ਸਤਿ ਸ੍ਰੀ ਅਕਾਲ ਜੀ ਔਰ ਵੈਲਕਮ ਜੀ। ਸਤਿ ਸ੍ਰੀ ਅਕਾਲ ਕਮਲ ਜੀ, ਬਹੁਤ ਮਿਹਰਬਾਨੀ। ਮੈਂ ਇੱਕ ਵਾਰੀ ਫਿਰ ਰੇਡੀਓ ਹਮਸਫਰ ਦੇ ਸਰੋਤਿਆਂ ਦੀ ਸੇਵਾ 'ਚ ਹਾਜ਼ਰ ਹਾਂ ਜੀ। ਥੈਂਕ ਯੂ ਸੋ ਮਚ ਜੀ, ਥੈਂਕ ਯੂ। ਔਰ ਅੱਗੇ ਜਾ ਕੇ ਜਸਵੀਰ ਸਿੰਘ ਦੇ ਨਾਲ ਪ੍ਰੋਗਰਾਮ ਕਰਦੇ ਹਾਂ ਕਿ ਪਿਛਲੇ ਪ੍ਰੋਗਰਾਮ 'ਚ ਪਰਸੋਂ ਵੀ ਗੱਲ ਹੋਈ ਸੀ, ਬਹੁਤ ਸਾਰੇ ਲੋਕ ਇਸ ਗੱਲ ਬਾਰੇ ਚਿੰਤਤ ਸਨ ਕਿ ਜਿਹੜਾ 12 ਸਾਲ ਦਾ ਜਾਇਦਾਦਾਂ ਬਾਰੇ ਫੈਸਲਾ ਆਇਆ ਕਿ ਜਿਹਦੇ ਕੋਲ 12 ਸਾਲ ਜਾਇਦਾਦ ਦਾ ਕਬਜ਼ਾ ਰਹਿ ਗਿਆ ਉਹ ਮਾਲਕ ਬਣ ਜਾਊਗਾ। ਸਾਰੇ ਮੁੜ ਕੇ ਸਵਾਲ ਪੁੱਛਦੇ ਸਨ। ਇਹਦੇ ਸਬੰਧ 'ਚ ਹੁਣ ਮੇਰੇ ਕੋਲ ਡਾਕੂਮੈਂਟਸ ਵੀ ਨੇ, ਕੋਰਟ ਦੀ ਕਾਪੀ ਵੀ ਹੈ। ਜੇ ਕਿਸੇ ਨੇ ਸਵਾਲ ਪੁੱਛਣਾ ਤੇ ਪੁੱਛ ਲਵੇ, ਨਹੀਂ ਤੇ ਪ੍ਰੋਗਰਾਮ ਦੇ ਨਾ ਸ਼ੁਰੂ 'ਚ ਨਾ ਅਖੀਰ 'ਚ ਅੱਧ ਵਿਚਾਲੇ ਅਸੀਂ ਇਹਦੀ ਗੱਲ ਕਰਾਂਗੇ ਜਦੋਂ ਸਾਰੇ ਸਰੋਤੇ ਸੁਣ ਸਕਦੇ ਹੋਣ। ਠੀਕ ਹੈ, ਤਾਂ ਕਿ ਜੇ ਅਸੀਂ ਪਹਿਲਾਂ ਕਰ ਦਿੱਤਾ ਤੇ ਕਈ ਲੋਕੀ ਬਾਅਦ ਵਿੱਚ ਰੇਡੀਓ ਆਨ ਕਰਦੇ ਉਹ ਰਹਿ ਜਾਂਦੇ ਆ। ਕਈਆਂ ਨੂੰ ਜਾਣ ਦੀ ਕਾਹਲੀ ਹੁੰਦੀ, ਉਹ ਅੱਧ 'ਚ ਸੁਣ ਕੇ ਤੇ ਛੱਡ ਲੈਂਦੇ ਆ। ਇਸ ਕਰਕੇ ਪ੍ਰੋਗਰਾਮ ਦੀ ਅੱਧ 'ਚ ਉਹਦੇ ਬਾਰੇ ਗੱਲ ਕਰਾਂਗੇ। ਠੀਕ ਹੈ ਜੀ। ਹੁਣ ਤੁਸੀਂ ਬਿਨਾਂ ਸ਼ੱਕ ਸਰੋਤਿਆਂ ਨੂੰ ਕਹਿ ਦਿਓ, ਉਹਨਾਂ ਸਵਾਲ ਕਰਨੇ ਆ ਜਾਂ ਜਿਸ ਤਰ੍ਹਾਂ ਵੀ ਹੋਵੇ। ਉਦਾਂ ਇਹ ਮੈਂ ਦੱਸ ਦਿਆਂ ਕਿ ਭਾਰਤ ਵਿੱਚ ਰਾਜਨੀਤੀ ਅਜੇ ਤੱਕ ਨਾ ਤਾਂ ਇਸ ਰਾਜਨੀਤੀ ਦੇ ਵਿੱਚੋਂ ਜੰਮੂ ਕਸ਼ਮੀਰ ਦਾ ਮੁੱਦਾ ਪਾਸੇ ਹੋਇਆ, ਉਹਦੇ ਉੱਤੇ ਉਹ ਚਰਚਾ ਚੱਲੀ ਜਾਂਦੀ ਹੈ। ਪਾਕਿਸਤਾਨ ਕੱਲ ਫਿਰ ਉਹਨੇ ਕਰਾਚੀ ਵਾਲੇ ਪਾਸੇ ਤੋਂ ਜਿਹੜੇ ਏਅਰ ਰੂਟ ਨੇ ਬੰਦ ਕਰ ਦਿੱਤੇ ਆ ਭਾਰਤ ਦੀਆਂ ਫਲਾਈਟਸ ਵਾਸਤੇ। ਦੂਸਰਾ ਇਹ ਹੈ ਕਿ ਉਹਨਾਂ ਨੇ UN 'ਚ ਜਾ ਕੇ ਨਵੀਂ ਸ਼ਿਕਾਇਤ ਕਰਤੀ ਹੈ। ਤੀਸਰਾ ਉਹਨਾਂ ਦੇ ਇੱਕ ਮੰਤਰੀ ਨੇ ਕਹਿ ਦਿੱਤਾ ਕਿ 2 ਮਹੀਨੇ ਆ ਜੰਗ ਤਾਂ ਲੱਗ ਹੀ ਜਾਣੀ ਉਹਦੇ ਨਾਲ, ਭਾਰਤ ਨਾਲ, ਤੇ ਜੰਗ ਲੜਨੀ ਹੈ। ਏਦਾਂ ਦੀਆਂ ਗੱਲਾਂ ਉਧਰੋਂ ਆ ਰਹੀਆਂ ਨੇ। ਇੱਧਰ ਭਾਰਤ ਵਾਲੇ ਪਾਸਿਓਂ ਵੀ ਕੁਛ ਲੋਕ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਨੇ। ਉਹ ਜਿਹੜੀਆਂ ਜੰਗ ਦੀਆਂ ਗੱਲਾਂ ਕਰਨ ਵਾਲੇ ਉਹ ਤਾਂ ਹੋਰ ਨੇ, ਪਰ ਕੇਂਦਰ ਸਰਕਾਰ ਦੇ 2 ਮੰਤਰੀਆਂ ਨੇ ਕਹਿਤਾ ਕਿ ਅੱਗੇ ਤਾਂ ਅਸੀਂ ਕਹਿੰਦੇ ਸਾਂ ਕਸ਼ਮੀਰ ਬਾਰੇ ਗੱਲ ਕਰਨੀ, ਭਾਰਤ ਪਾਕ ਦਾ ਦੋਹਰਾ ਮਸਲਾ। ਹੁਣ ਅਸੀਂ ਕਹਿੰਦੇ ਕਸ਼ਮੀਰ ਬਾਰੇ ਨਹੀਂ, ਪਾਕਿਸਤਾਨ ਆਕੂਪਾਈਡ ਕਸ਼ਮੀਰ ਬਾਰੇ ਕਰਾਂਗੇ ਜਦੋਂ ਕਰਨੀ ਹੋਈ, ਜਿਹੜਾ ਪਾਕਿਸਤਾਨ ਦੇ ਕਬਜ਼ੇ 'ਚ। ਦੂਜੇ ਬਾਰੇ ਤੇ ਹੁਣ ਗੱਲ ਦਾ ਮਤਲਬ ਹੀ ਕੋਈ ਨਹੀਂ ਰਹਿ ਗਿਆ। ਸਾਡਾ ਬਕਾਇਦਾ ਸੂਬਾ ਤੇ ਉਹਦੇ ਬਾਰੇ ਕੋਈ ਗੱਲ ਨਹੀਂ ਕਰਨੀ। ਇਹਨਾਂ ਮੁੱਦਿਆਂ ਤੇ ਵੀ ਪਰ ਦੇਸ਼ ਦੇ ਲੋਕਾਂ ਦਾ ਬਹੁਤਾ ਧਿਆਨ ਇਹ ਹੈ ਕਿ ਸਾਬਕਾ ਖਜ਼ਾਨਾ ਮੰਤਰੀ ਪੀ ਚਿਦੰਬਰਮ ਇਸ ਵੇਲੇ ਜੇਲ੍ਹ ਦੇ ਵਿੱਚ ਹੈ। ਉਸ ਬੰਦੇ ਦੇ ਉੱਤੇ ਕਰਪਸ਼ਨ ਦੇ ਕੇਸ ਚੱਲਦੇ ਪਏ ਨੇ। ਹੁਣ 8 ਦਿਨ ਤਾਂ ਹੋ ਗਏ ਉਹਨੂੰ ਜੇਲ੍ਹ 'ਚ CBI ਦੇ ਅਰੈਸਟ ਕੀਤਾ ਤੇ ਪੁੱਛਗਿੱਛ ਹੁੰਦੀ ਪਈ ਹੈ ਰਿਮਾਂਡ ਤੇ। ਜਦੋਂ CBI ਦਾ ਰਿਮਾਂਡ ਮੰਗਣਾ ਤੇ ਉਹਦੇ ਨਾਲ ਇੱਕ ਐਨਫੋਰਸਮੈਂਟ ਡਾਇਰੈਕਟੋਰੇਟ ਦਾ ਰਿਮਾਂਡ ਜਿਹੜਾ ਉਹ ਵੀ ਸ਼ੁਰੂ ਹੋ ਜਾਣਾ। ਇਹਦਾ ਮਤਲਬ ਕਿ ਜੇ ਕਈ ਦਿਨ ਨੂੰ ਹੋਰ ਰਿਮਾਂਡ ਦੇ ਬਹਾਨੇ ਥਾਣਿਆਂ 'ਚ ਰੱਖਣਗੇ ਤੇ ਖਿੱਚੋ ਤੁਸੀਂ ਤਾਂ ਚੱਲੇਗੀ। ਇੱਕ ਖਬਰ ਜਿਹੜੀ ਤੁਹਾਡੇ NRI ਦੇ ਨੋਟਿਸ ਵਿੱਚ ਆਉਣ ਵਾਲੀ ਉਹ ਇਹ ਆ ਕਿ ਕੱਲ 에ਅਰ ਇੰਡੀਆ ਨੇ ਆਪਣਾ ਇੱਕ ਰੀਜਨਲ ਡਾਇਰੈਕਟਰ ਜਿਹੜਾ ਉਹਦੇ ਕੋਲੋਂ ਅਸਤੀਫਾ ਲੈ ਲਿਆ। ਉਹਦੇ ਉੱਤੇ ਦੋਸ਼ ਇਹ ਸੀ ਕਿ ਵਿਦੇਸ਼ ਯਾਤਰਾ ਤੇ ਗਿਆ ਤੇ ਉੱਥੇ ਇੱਕ ਥਾਂ ਦੇ ਉੱਤੇ ਡਿਊਟੀ ਫ੍ਰੀ ਤੋਂ ਇੱਕ ਪਰਸ ਚੋਰੀ ਕਰ ਲਿਆ। ਹੁਣ ਉਹ ਜਿਹੜਾ ਫਲਾਈਟ ਦਾ ਕਮਾਂਡਰ ਵੀ ਹੋਵੇ, ਕਮਾਂਡਿੰਗ ਪਾਇਲਟ ਹੋਵੇ, ਇਸ ਤਰ੍ਹਾਂ ਦੀਆਂ ਗਲਤੀਆਂ ਉਹਨੇ ਅੱਗੇ ਵੀ ਕੀਤੀਆਂ ਸੀ ਕਿ ਇੱਕ ਥਾਂ ਤੋਂ ਪਰਸ ਚੋਰੀ ਕਰਕੇ ਤੁਰਚਾ ਵੀ ਖੜਾ, ਕਿਸੇ ਨੂੰ ਪਤਾ ਲੱਗਣਾ। ਇਹਦਾ ਮਤਲਬ ਇਹ ਨਹੀਂ ਹੁੰਦਾ ਕਿ ਇਹਨਾਂ ਲੋਕਾਂ ਕੋਲ ਪੈਸੇ ਨਹੀਂ, ਕੋਈ ਪੈਸੇ ਦੀ ਘਾਟ ਹੈ। ਡੋਨਾਲਡ ਟਰੰਪ ਦਾ ਇੱਕ ਬਹੁਤ ਨੇੜਲਾ ਮਿੱਤਰ ਜਿਹਦੇ ਨਾਲ ਉਹਦੇ ਭਰਾ ਦੀ ਕਈ ਸਾਲਾਂ ਦੀ ਹੋਟਲ ਕਾਰੋਬਾਰ ਦੀ ਬਿਜ਼ਨਸ ਦੀ ਸਾਂਝ ਵੀ ਰਹੀ ਹੈ, ਉਹ ਅਮਰੀਕਾ ਦੇ ਵਿੱਚ ਬੈਗ ਚੋਰੀ ਕਰਦਾ ਫੜਿਆ ਗਿਆ। ਚੋਰੀ ਕਰਕੇ ਗੱਡੀ ਡਿੱਗੀ ਰੱਖ ਕੇ ਆਪ ਫਲਾਈਟ ਵਾਲੇ ਪਾਸੇ ਚਲਾ ਗਿਆ। ਜਦੋਂ ਵਾਪਸ ਆਇਆ ਗੱਡੀ 'ਚ ਤੇ ਉਹਨੇ ਤੇ ਉਹਨੂੰ ਪੁਲਿਸ ਉੱਤੇ ਖੜੀ ਸੁਣਾ ਜਾ ਕੇ ਚੈੱਕ ਕੀਤਾ ਤੇ ਵਿੱਚੋਂ ਬੈਗ ਨਿਕਲਿਆ। ਤੇ ਕਮਾਲ ਦੀ ਗੱਲ ਇਹ ਹੈ ਕਿ 2 ਮਹੀਨੇ ਪਹਿਲਾਂ ਜਿਹੜਾ ਸਮਾਨ ਉਹਨੇ ਚੋਰੀ ਕੀਤਾ ਸੀ ਉਹ ਵੀ ਗੱਡੀ 'ਚ ਪਿਆ ਸੀ, ਉਹ ਸਾਰਾ ਕੁਝ ਹੀ ਫੜਿਆ ਗਿਆ। ਤੇ ਉਹਨੇ ਜਵਾਬ ਦਿੱਤਾ, ਕਹਿੰਦਾ ਮੈਨੂੰ ਪੈਸਿਆਂ ਦੀ ਕਮੀ ਤਾਂ ਨਹੀਂ, ਇਹ ਤਾਂ ਸਿਰਫ ਮੈਂ ਆਪਣੇ ਸ਼ੌਕ ਵਾਸਤੇ, ਮਜ਼ੇ ਲੈਣ ਵਾਸਤੇ ਚੋਰੀਆਂ ਚਾਰੀਆਂ ਕਰਦਾ ਹੀ ਨਾ। ਕਹਿੰਦੇ ਅੱਗੇ ਵੀ 1-2 ਵਾਰੀ ਫੜਿਆ ਗਿਆ। ਚਲੋ ਉਹ ਤੇ ਮਾਮਲਾ ਅਮਰੀਕਾ ਦਾ, ਪਰ 에ਅਰ ਇੰਡੀਆ ਦੇ ਇੱਕ ਪਾਇਲਟ ਦਾ ਇਸ ਤਰ੍ਹਾਂ ਦਾ ਕੰਮ ਕਰਦਿਆਂ ਫੜੇ ਜਾਣਾ। ਫਿਰ ਉਹਨੇ ਆਖਿਆ ਜੀ ਮੈਂ VRS ਲੈਣਾ। VRS ਹੁੰਦੀ ਹੈ ਵਲੰਟਰੀ ਰਿਟਾਇਰਮੈਂਟ ਸਕੀਮ, ਜਿਹਦੇ ਵਿੱਚ ਜਦੋਂ ਬੰਦਾ ਰਿਟਾਇਰ ਹੁੰਦਾ ਤੇ ਉਹਨੂੰ ਸਾਰੇ ਬੈਨੀਫਿਟਸ ਮਿਲ ਜਾਂਦੇ। 에ਅਰ ਇੰਡੀਆ ਨੇ ਆਖਿਆ ਬਿਲਕੁਲ ਤੇਰੀ VRS ਨਹੀਂ, ਤੂੰ ਸਿੱਧਾ ਅਸਤੀਫਾ ਦੇ, ਜਿਹਦੇ ਤੈਨੂੰ ਕੋਈ ਕਿਸੇ ਕਿਸਮ ਦਾ ਰਿਟਾਇਰਮੈਂਟ ਤੇ ਪੈਨਸ਼ਨ ਸਮੇਤ ਕੋਈ ਬੈਨੀਫਿਟ ਨਹੀਂ ਮਿਲੇਗਾ। ਤੇ ਜੇ ਤੂੰ ਇਹ ਅਸਤੀਫਾ ਨਹੀਂ ਦੇਣਾ ਤੇ ਤੇਰਾ ਕੇਸ ਅਸੀਂ ਉਸ ਦੇਸ਼ ਜਿੱਥੋਂ ਤੂੰ ਚੋਰੀ ਕੀਤੀ ਹੈ ਉੱਥੋਂ ਦੀ ਅਦਾਲਤ ਨੂੰ ਭੇਜ ਦਿੰਦੇ ਆ, ਜਾ ਕੇ ਤੂੰ ਮੁਕੱਦਮਾ ਭੁਗਤ ਤੇ ਜਿਹੜੀ ਸਜ਼ਾ ਮਿਲੇਗੀ ਉਹ ਵੀ ਭੁਗਤ। ਜਦੋਂ ਉਹਨੂੰ ਪਤਾ ਲੱਗਿਆ ਕਿ ਆਹ ਕੰਮ ਹੋਣ ਲੱਗਾ, ਉਹ
ਇਹਨਾਂ ਦੇ ਨਾਲ ਇੱਕ ਮਸਲਾ ਜਿਹਦੇ ਵੱਲ ਸਾਡਾ ਸਾਰਾ ਧਿਆਨ ਉਹ ਆ ਜੀ ਕਿ ਜਦੋਂ ਭਾਰਤ ਪਾਕਿਸਤਾਨ ਦਾ ਤਣਾਅ ਬਣਿਆ ਪਿਆ ਤੇ ਕਰਤਾਰਪੁਰ ਸਾਹਿਬ ਦੇ ਲਾਂਘੇ ਦਾ ਕੀ ਬਣੂ। ਪਿਛਲੇ 6-7 ਦਿਨਾਂ ਤੋਂ ਉਸ ਲਾਂਘੇ ਦਾ ਕੰਮ ਇੱਕ ਤਰ੍ਹਾਂ ਨਾਲ ਰੁਕਿਆ ਪਿਆ ਔਰ ਇਹਦੇ ਉੱਤੇ ਪੰਜਾਬ ਦੇ ਕੈਬਨਿਟ ਮੰਤਰੀ ਜਤਿੰਦਰ ਸਿੰਘ ਰੰਧਾਵਾ ਨੇ ਰੌਲਾ ਵੀ ਪਾਇਆ। ਉਹਨੇ ਆਖਿਆ ਕਿ ਦੋਸਤਾਂ ਲਾਉਂਦੇ ਕਿ ਪੰਜਾਬ ਸਰਕਾਰ ਕੁਛ ਨਹੀਂ ਕਰਦੀ ਤੇ ਸੱਚੀ ਗੱਲ ਇਹ ਹੈ ਕਿ ਜਿਹੜੀ ਕੰਪਨੀ ਨੂੰ ਕੰਮ ਸੌਂਪਿਆ ਗਿਆ ਉਸ ਕੰਪਨੀ ਨੇ ਪੈਸੇ ਲੈ ਲਿਆ ਤੇ ਅਗਲੇ ਪਾਸੇ ਮੁਲਾਜ਼ਮਾਂ ਨੂੰ ਤਨਖਾਹਾਂ ਨਹੀਂ ਦੇ ਰਹੀ। 3 ਮਹੀਨੇ ਦੇ ਮੁਲਾਜ਼ਮਾਂ ਨੂੰ ਤਨਖਾਹਾਂ ਨਹੀਂ ਮਿਲਦੀਆਂ। ਉਹ ਕੰਮ ਛੱਡ ਕੇ ਬੈਠੇ ਪਏ ਔਰ ਉਹਨੇ ਜਦੋਂ ਜਾਰੀ ਖਿੱਚੋਤਾਣ ਕੀਤੀ ਉਹਦੇ ਰੌਲ ਪਾਉਣ ਤੋਂ ਬਾਅਦ ਉੱਥੋਂ ਦਿੱਲੀ ਤੋਂ ਵੀ ਹਦਾਇਤਾਂ ਆਈਆਂ ਤੇ ਚੰਡੀਗੜ੍ਹ ਤੋਂ ਵੀ ਆਈਆਂ। ਕੱਲ ਫਿਰ ਕੰਮ ਚੱਲਣਾ ਸ਼ੁਰੂ ਹੋ ਗਿਆ। ਅੱਜ ਦਾ ਦਿਨ ਹੈ ਭਲਕੇ ਦੋਵਾਂ ਦੇਸ਼ਾਂ ਦੇ ਅਧਿਕਾਰੀਆਂ ਦੀ ਕਰਤਾਰਪੁਰ ਸਾਹਿਬ ਦੇ ਲਾਂਘੇ ਬਾਰੇ ਮੀਟਿੰਗ ਹੈ। ਲੱਗਦਾ ਇਹ ਹੈ ਕਿ ਲਾਂਘਾ ਚੱਲ ਪਊ ਪਰ ਜਿਸ ਤਰ੍ਹਾਂ ਦੇ ਹਾਲਾਤ ਬਣਦੇ ਪਏ ਆ ਕਦੇ ਕਦੇ ਮਨ ਚਾਹੁੰਦਾ ਕਿ ਕਿਤੇ ਲਾਂਘਾ ਨਹੀਂ ਰੁਕ ਜਾਊਗਾ। ਇਹ ਸਥਿਤੀ ਹੈਗੀ। ਠੀਕ ਹੈ ਜੀ, ਥੈਂਕ ਯੂ ਜੀ। ਸੋ ਵਧਦੇ ਹੁਣ ਸਾਡੇ ਕਾਲਰ ਦੇ ਵੱਲ ਔਰ ਸਾਡੇ ਪਹਿਲੇ ਕਾਲਰ ਦਾ ਆਪਾਂ ਸਵਾਗਤ ਕਰਦੇ ਹਾਂ। ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ ਕਮਲਜੀਤ ਪੰਨੂ ਸਾਹਿਬ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ। ਆਪਣਾ ਕਰਤਾਰਪੁਰ ਲਾਂਘੇ ਦਾ ਗੱਲ ਤਾਂ ਛੇੜੀ ਸੀ ਪਿੱਛੇ ਇੱਕ ਆਰਐਸਐਸ ਦਾ ਲੀਡਰ ਕਹਿੰਦਾ ਸਾਨੂੰ ਰਸਤੇ ਦੀ ਲੋੜ ਹੀ ਨਹੀਂ ਤੇ ਇਹਨਾਂ ਨੇ ਰਾਹ ਕੀ ਕਰਨਾ, ਲੋੜ ਤਾਂ ਸਾਨੂੰ ਇਹ ਰਾਹ ਦੀ ਹੈ, ਕਿਉਂ ਪੰਗੇ ਪਾਉਂਦੇ ਆ ਸੁੱਤੀ ਪਈ ਗੱਲ ਤੇ। ਇਸ ਮੁੱਦੇ ਤੇ ਅਸੀਂ ਪਰਸੋਂ ਕਾਫੀ ਚਰਚਾ ਕਰ ਚੁੱਕੇ ਹਾਂ ਤੇ ਇਹਦੇ ਉੱਤੇ ਸਾਰੇ ਪੰਜਾਬ ਚ ਉਹਦੀ ਨਿਖੇਧੀ ਵੀ ਹੋਈ ਹੈ। ਬਹੁਤ ਲੋਕਾਂ ਨੇ ਅਖੀਰ ਲੜਾਈ ਹੈ ਕਿ ਬੰਦਾ ਏਦਾਂ ਦੀਆਂ ਗੱਲਾਂ ਕਿਉਂ ਕਰਦਾ ਪਿਆ, ਇਹਨੂੰ ਲਾਂਘਾ ਚਾਹੀਦਾ ਤੇ ਨਾਗਪੁਰ ਦਾ ਲਵੇ ਜਿੱਥੇ ਆਰਐਸਐਸ ਦੇ ਹੈਡਕੁਆਟਰ ਨੇ। ਕਰਤਾਰਪੁਰ ਤੋਂ ਕੀ ਲੈਣਾ, ਕਰਤਾਰਪੁਰ ਸਾਡੇ ਲਈ ਰਹਿਣ ਦੇ, ਨਾਗਪੁਰ ਆਪਣੇ ਲਈ ਰੱਖ ਲਏ। ਏਦਾਂ ਦੀਆਂ ਗੱਲਾਂ ਨੂੰ ਨਹੀਂ ਕਰਨੀਆਂ ਚਾਹੀਦੀਆਂ। ਠੀਕ ਹੈ ਜੀ ਅੰਕਲ ਜੀ। ਜੀ ਥੈਂਕ ਯੂ। ਥੈਂਕ ਯੂ ਜੀ। ਔਰ ਸਾਡੇ ਨੈਕਸਟ ਕਾਲਰ। ਸਤਿ ਸ੍ਰੀ ਅਕਾਲ। ਹਾਂਜੀ ਸਤਿ ਸ੍ਰੀ ਅਕਾਲ। ਹੈਲੋ। ਹਾਂਜੀ ਤੁਹਾਡੀ ਵਾਰੀ ਜੀ, ਕੁਐਸਚਨ ਰੱਖੋ ਆਪਣਾ। ਹਾਂਜੀ ਪੰਨੂ ਸਾਹਿਬ, ਮੈਡਮ ਕਮਲਜੀਤ ਜੀ ਤੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਅਸਲਾਮ ਅਲੈਕਮ। ਜੀ ਸਲਾਮ ਜੀ। ਮੈਂ ਲਾਸ ਐਂਜਲਸ ਕੈਲੀਫੋਰਨੀਆ ਤੋਂ ਬੋਲ ਰਿਹਾ। ਹਾਂਜੀ ਮੇਰੇ ਦੋ ਕੁਐਸਚਨ ਆ ਤੇ ਪਹਿਲਾ ਹੈਗਾ ਪੰਨੂ ਸਾਹਿਬ, ਪੰਜਾਬ ਵਿੱਚ ਸਿੱਧੂ ਸਾਹਿਬ ਅੱਜ ਕੱਲ੍ਹ ਕੀ ਕਰ ਰਹੇ ਆ, ਤੇ ਦੂਸਰਾ ਮੇਰਾ ਕੁਐਸਚਨ ਹੈ ਕਿ ਕਾਂਗਰਸ ਦਾ ਇੱਕ ਗਰੁੱਪ ਬੀਜੇਪੀ ਵਿੱਚ ਜਾਣ ਦੀ ਫਿਰਾਕ ਵਿੱਚ ਬੈਠਾ ਹੈ ਜਾਂ ਇਹਦੇ ਬਾਰੇ ਤੁਹਾਡਾ ਕੀ ਨਜ਼ਰੀਆ ਪਲੀਜ਼। ਮੇਰੀ ਗੱਲ ਤਾਂ ਹੈ ਕਿ ਸਿੱਧੂ ਸਾਹਿਬ ਇਸ ਵੇਲੇ ਬਿਲਕੁਲ ਚੁੱਪ ਨੇ। ਉਹ ਕਿਸੇ ਕਿਸਮ ਦੀ ਸਰਗਰਮੀ ਚ ਹਿੱਸਾ ਨਹੀਂ ਲੈ ਰਹੇ। ਲੋਕਲ ਲੈਵਲ ਤੇ ਆਪਣੇ ਬੰਦਿਆਂ ਨਾਲ ਤਾਲਮੇਲ ਰੱਖਦੇ ਆ, ਕਦੇ ਕਦੇ ਕਿਸੇ ਨਾ ਕਿਸੇ ਫੰਕਸ਼ਨ ਚਲੇ ਜਾਂਦੇ ਆ। ਬਾਕੀ ਮਾਮਲਿਆਂ ਚੋਂ ਅਜੇ ਉਹਨੇ ਚੁੱਪ ਵੱਟੀ ਹੋਈ ਹੈ ਤੇ ਪਤਾ ਨਹੀਂ ਕਿੰਨੇ ਦਿਨ ਚੁੱਪ ਰੱਖੇਗਾ। ਦੂਸਰਾ, ਕਾਂਗਰਸ ਦੇ ਵਿੱਚੋਂ ਕਈ ਲੋਕ ਜਾਣ ਨੂੰ ਫਿਰਦੇ ਆ। ਇਹ ਜਦੋਂ ਵੀ ਕੋਈ ਸਰਕਾਰ ਆਉਂਦੀ, ਜਦੋਂ ਮਨਮੋਹਨ ਸਿੰਘ ਦੀ ਸਰਕਾਰ ਸੀ, ਬੀਜੇਪੀ ਤੋਂ ਦੂਸਰੀਆਂ ਪਾਰਟੀਆਂ ਤੋਂ ਬਹੁਤ ਸਾਰੇ ਲੋਕ ਇਸੇ ਤਰ੍ਹਾਂ ਕਾਂਗਰਸ ਵਿੱਚ ਵੀ ਗਏ। ਇਹ ਫਸਲੀ ਵਡੇਰੇ ਹੁੰਦੇ, ਜਿੱਥੇ ਦਾਣਾ ਖਿਲਦਾ ਦੇਖਦੇ ਉੱਥੇ ਚੁਗਣ ਵਾਸਤੇ ਚਲ ਜਾਂਦੇ ਆ। ਇਸ ਵੇਲੇ ਵੀ ਕਾਂਗਰਸ ਦੇ ਵਿੱਚੋਂ 4-5 ਵੱਡੇ ਲੀਡਰ, ਮੈਂ ਛੋਟਿਆਂ ਦੀ ਗੱਲ ਨਹੀਂ ਕਰਦਾ, ਵੱਡੇ ਲੀਡਰ ਉੱਧਰ ਜਾਣ ਦੀਆਂ ਪੂਰੀਆਂ ਤਿਆਰੀਆਂ ਚ। ਉਹਨਾਂ ਚੋਂ ਕਿਸੇ ਵਕਤ ਕੋਈ ਵੀ ਜਾ ਸਕਦਾ। ਓਕੇ ਜੀ, ਥੈਂਕ ਯੂ ਵੈਰੀ ਮਚ ਜੀ। ਸਿੱਧੂ ਸਾਹਿਬ ਅੱਜ ਕੱਲ੍ਹ ਹਰ ਵੱਲ ਜਿਹੜੇ ਪ੍ਰਭਾਵਿਤ ਏਰੀਆ ਉਧਰ ਵੱਲ ਵੀ ਨਹੀਂ ਦੌਰਾ ਕੀਤਾ ਕਦੇ ਇਹਨਾਂ ਨੇ ਜੀ? ਇਸ ਮਾਮਲੇ ਚ ਉਹਦੀ ਕੋਈ ਸਰਗਰਮੀ ਅਖਬਾਰਾਂ ਚ ਆਈ ਨਹੀਂ ਗੀ। ਵੈਸੇ ਮੇਰਾ ਇਹ ਖਿਆਲ ਹੈ ਕਿ ਉਹ ਬੰਦਾ ਚੁੱਪ ਰਹਿਣ ਵਾਲਾ ਹੈ ਨਹੀਂ, ਆਪਣੇ ਪੱਲਿਓਂ ਵੀ ਖਰਚ ਕਰ ਦਿੰਦਾ ਹੁੰਦਾ। ਉਹ ਕੁਝ ਨਾ ਕੁਝ ਕਰਦਾ ਪਿਆ। ਲੋਕਲ ਲੈਵਲ ਤੇ ਉਹ ਕੌਂਸਲਰ ਨਾਲ ਕੰਮ ਕਰਦਾ। ਇਸ ਵੇਲੇ ਅਖਬਾਰਾਂ ਤੋਂ, ਮੀਡੀਆ ਤੋਂ ਥੋੜਾ ਦੂਰ ਹੈ। ਓਕੇ, ਥੈਂਕ ਯੂ ਜੀ। ਥੈਂਕ ਯੂ ਜੀ। ਔਰ ਵਾਦੇ ਸਾਡੇ ਨੈਕਸਟ ਕਾਲਰ ਦੇ ਵੱਲ। ਹੈਲੋ, ਸਤਿ ਸ਼੍ਰੀ ਅਕਾਲ ਪੰਨੂ ਸਾਹਿਬ। ਹਾਂਜੀ ਸਤਿ ਸ਼੍ਰੀ ਅਕਾਲ ਜੀ। ਹਾਂ ਸਤਿ ਸ਼੍ਰੀ ਅਕਾਲ ਭੈਣ ਜੀ। ਸਤਿ ਸ਼੍ਰੀ ਅਕਾਲ ਜੀ। ਹਾਂਜੀ ਪੰਨੂ ਸਾਹਿਬ ਸਵਾਲ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲੇ ਮੈਨ ਪਾਵਰ ਵੀ ਹੈਗੀ ਆ, ਇਹ ਕੀ ਆ? ਇਹ ਸਿੱਖਾਂ ਦੀ ਰਹਿ ਗਈ ਆ ਸ਼੍ਰੋਮਣੀ ਕਮੇਟੀ ਜਾਂ ਮਤਲਬ ਕਿਸੇ ਹੋਰ ਪੰਥ ਦੀ ਬਣ ਗਈ ਆ? ਇਹ ਕੋਈ ਹੈਲਪ ਕਰਦੀ ਨਹੀਂ ਫਲੱਡ ਦੇ ਵਿੱਚ ਕਿਸੇ ਵੀ ਪ੍ਰਕਾਰ ਦਾ? ਦੇਖੋ, ਕੱਲ ਸ਼੍ਰੋਮਣੀ ਕਮੇਟੀ ਦੇ ਇੱਕ ਮੈਂਬਰ ਦਾ ਇੱਥੋਂ ਫਤਿਹਗੜ੍ਹ ਸਾਹਿਬ ਤੋਂ ਬਿਆਨ ਆਇਆ ਕਿ ਸਾਡੀ ਬਦਨਾਮੀ ਕੀਤੀ ਜਾ ਰਹੀ ਆ, ਅਸੀਂ ਤੇ ਸਭ ਥਾਵਾਂ ਦੇ ਉੱਤੇ ਕਰਦੇ ਪਏ ਹਾਂ। ਜੋ ਕਰਦੇ ਪਏ ਅਤੇ ਲੋਕੀ ਥੱਲਿਓਂ ਇਹ ਇਤਰਾਜ਼ ਕਿਉਂ ਕਰਦੇ ਪਏ ਕਿ ਨਹੀਂ ਹੈ। ਦੂਜੀ ਗੱਲ ਇਹ ਕਿ ਜੇ ਸ਼੍ਰੋਮਣੀ ਕਮੇਟੀ ਇਸ ਤਰ੍ਹਾਂ ਦਾ ਕੰਮ ਕਰਦੀ ਹੁੰਦੀ ਤੇ ਹੁਣ ਤੱਕ ਜੋ ਉਹਨਾਂ ਦਾ ਰੁਝਾਨ ਆ, ਉਹਨਾਂ ਨੇ 10-12 ਵੀਡੀਓ ਤੇ 15-20 ਪ੍ਰੈਸ ਨੋਟ ਜਾਰੀ ਕਰ ਦੇਣੇ ਸੀ। ਉਹਨਾਂ ਵੱਲੋਂ ਇੱਕ ਵੀ ਪ੍ਰੈਸ ਨੋਟ ਇਹੋ ਜਿਹਾ ਨਹੀਂ ਆਇਆ ਕਿ ਅਸੀਂ ਫਲਾਣੇ ਥਾਂ
जाके लोगों की मदद की है, सेवा की है। इसे तो पता लगता कि सेवा नहीं कर सके। हुण तां सिर्फ यह है कि पर्दा पाउण वास्ते बयानबाजी चलती पई है। इन्हां नूं काम करना चाहिए सी, नहीं किया। जिहड़े सिख भाईचारे की नुमाइंदगी का दावा करते हैं, जदों सिख छत्तां ते टंगे पे ते पानी चार चफेरे खड़ा, उन्हां दे कोल कोई आसरा नहीं। ते गुरु का लंगर सियासी पार्टियां दी रैलियां ते ट्रकां च भर के भेजा जा सकदा। साडे कोल ਦੀਆਂ फोटो पईयां ने ते इस मौके क्यों नहीं सी भेजा जा सकदा? सारा भेजण दी लोड़ सी। श्रोमणी कमेटी इस मामले च कोताही कर गई है, जिहदा करके नुकताचीनी हुंदी सी। ओके जी, थैंक यू। साडे नेक्स्ट कॉलर। हाँ जी, सत श्री अकाल। हेलो, सत श्री अकाल जी। हाँ जी भाजी, सत श्री अकाल। पर क्वेश्चन मेरी बारी जी? हाँ जी, तुहाडी वारी। हाँ जी, हाँ जी, बोलो जी, बोलो। सत श्री अकाल पन्नू साहब, मैं हड़ पीड़तां बारे थोड़ा पता करना सी, डिटेल च दस्सिओ। मैनू पता लगा जिहड़ा लोहियां एरिया आ ते इधर अपने फलोरवाल जिहड़े कुछ नवे जां होर मालवे च भी होना, जिन्हां बारे मैनू बाहर नहीं पता कर सके, मैं पता नहीं कर सकिया। जां ਜਿਹੜੇ ਨੀਵੇਂ ਏਰੀਏ ਆ ਉਹਨਾਂ ਦੇ ਵਿੱਚ ਜਦੋਂ ਪਾਣੀ ਆਇਆ ਸੀ ਉਦੋਂ ਵੀ ਜ਼ਿਆਦਾ ਮਾੜੀ ਹਾਲਾਤ ਆ, ਕਿਉਂਕਿ ਪਾਣੀ ਨੀਵੀਂ ਜਗ੍ਹਾ ਤੋਂ ਨਿਕਲਦਾ ਨਹੀਂ, ਪਾਣੀ ਖੜ ਗਿਆ ਤੇ ਕਹਿੰਦੇ ਮੁਸ਼ਕ ਬਹੁਤ ਆ ਰਹੀ ਆ ਤੇ ਉੱਥੋਂ ਦੇ ਜਿਹੜੇ ਲੋਕੀ ਆ ਇਸ ਵੇਲੇ ਬਿਮਾਰੀ ਜਿਹਦਾ ਪਸ਼ੂ ਮਰੇ ਆ ਜਾਂ ਬਹੁਤ ਜ਼ਿਆਦਾ ਬਿਮਾਰ ਹੋ ਗਏ, ਉਹਨਾਂ ਦਵਾਈਆਂ ਦੀ ਬੜੀ ਜ਼ਰੂਰਤ ਹੈ। ਮਾੜਾ ਜਿਹਾ ਕੁਛ ਪਾਉਣ ਤਾਂ ਬਹੁਤ ਧੰਨਵਾਦ। देखो, जे कोई आखे उत्थे कोई समस्या नहीं तो गलत कहेगा। सच्ची गल है कि समस्या हैगी और काफी ज्यादा है। पर दूजा यह भी है कि पंजाब सरकार ने खड़े पैर सारे डिप्टी कमिश्नरां नूं ते जिलियां दे सिविल सर्जनां नूं आख्या कि टीमां बनाओ, पिंडां च जाओ। पहली गल कि हड़ां ते आफ्टर इफैक्ट्स के तौर पर लोकां नूं बीमारियां लगणीਆਂ ने, ਜਿਹੜੀਆਂ ਉਹਦੇ वास्ते बचाव वालियां दवाइयां ਉਹ सब ਥਾਵਾਂ ਤੇ ਵੰਡੀਆਂ ਜਾਣ। दूजा उन्होंने आख्या कि पशुओं के चारे वगैरह का प्रबंध करो। तो तीसरा है कि जिहड़े पशु मर गए उन्होंने सारिਆਂ ਨੂੰ डिस्पोज ऑफ करने का प्रबंध सरकारी तौर पर वैटरनरी डिपार्टमेंट करे। ये 3 दिन पहला एक आर्डर उपरों आ गया सी ते उहदे तो बाद कल दी साडी कोल रिपोर्ट है कि वैटरनरी हस्पतालों वाले वो भज्जे भी फिरदे आ, चीकदे भी आ, ले काम साडा हुण थोड़ा भी मरे डंगरां नूं चुकदे फिरीए। अज तुहाडा नहीं ते सरकार भी कादी लेण नौकरियां कादियां कर देतां ते नौकरियां करदे आ ते सरकार जो हुक्म देती वो तो काम करना ही पैना। ਉਹਦਾ करके वो जो कुछ भी ਹੁੰਦਾ ਪਿਆ ਉਹਦੇ ਚ कुछ ਕੰਮ ਤਾਂ हो रहा है, पर जे ਇਹ ਆਖਿਆ ਜਾਵੇ ਕਿ सरकार ने सारा कुछ करता तो वो भी गलत होगा। सारा कुछ नहीं हो रहा, अजे बहुत सारियां समस्यावां ने। ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਜੀ। ਸੋ ਇੱਥੇ ਇੱਕ ਛੋਟੀ ਬ੍ਰੇਕ ਜ਼ਰੂਰ ਲਵਾਂਗੇ, ਬ੍ਰੇਕ ਤੋਂ ਬਾਅਦ ਕੰਟੀਨਿਊ ਰੱਖਾਂਗੇ ਗੱਲਬਾਤ। 1610 MDL ਤੇ ਰੇਡੀਓ ਹਮਸਫਰ ਦੇ ਨਾਲ ਜੁੜ ਬੈਠੇ ਸਾਰੇ ਹੀ ਸਰੋਤਿਆਂ ਦਾ ਨਿੱਘਾ ਸਵਾਗਤ। ਇਸ ਪ੍ਰੋਗਰਾਮ 'ਚ ਗੱਲਬਾਤ ਹੋ ਰਹੀ ਹੈ ਪੰਜਾਬ ਤੋਂ ਲਾਈ, ਪੰਜਾਬ ਦੇ ਪ੍ਰਸਿੱਧ ਸੀਨੀਅਰ ਪੱਤਰਕਾਰ ਜਤਿੰਦਰ ਪੰਨੂ ਜੀ ਹੋਰਾਂ ਨਾਲ। ਕੋਈ ਵੀ ਸਵਾਲ ਪੁੱਛਣਾ ਚਾਹੋ ਤੇ ਬਿਲਕੁਲ ਇਸ ਪ੍ਰੋਗਰਾਮ 'ਚ ਲਾਈਵ ਆ ਸਕਦੇ ਹੋ। 514 367 55 55 ਟੋਲ ਫ੍ਰੀ ਨੰਬਰ 1888 408 45 55। ਨੈਕਸਟ ਕਾਲਰ ਸਾਡੇ ਆਉਣੇ ਨੇ। ਸਵਾਗਤ ਹੈ ਜੀ ਤੁਹਾਡਾ। ਸਵਾਲ ਆ ਸਕਦਾ ਜੀ 7163 ਵਾਲੇ ਕਾਲਰ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਜੀ ਵੈਲਕਮ ਜੀ। ਜੀ ਪੰਨੂ ਜੀ, ਮੇਰਾ ਸਵਾਲ ਆਪਣਾ ਪਰਸਨਲ ਹੈ। ਮੈਂ ਇੰਡੀਅਨ ਸਿਟੀਜ਼ਨ ਛੱਡ ਕੇ 5-6 ਸਾਲ ਪਹਿਲਾਂ ਅਮਰੀਕਨ ਸਿਟੀਜ਼ਨਸ਼ਿਪ ਲੈ ਲਈ ਸੀ। ਹੈਲੋ। ਹਾਂਜੀ ਹਾਂਜੀ, ਪੂਰਾ ਸਵਾਲ ਕਰੋ ਜੀ। ਤੇ ਉਹ ਮਤਲਬ ਮੈਂ ਉੱਥੇ ਥੋੜੀ ਪ੍ਰਾਪਰਟੀ ਹੈ ਮੇਰੀ, ਸੋ ਉਹ ਪ੍ਰਾਪਰਟੀ ਮਤਲਬ ਆਉਣ ਵਾਲੇ ਸਮੇਂ 'ਚ ਮੈਂ ਕੁਝ ਵੇਚਣੀ ਹੈ ਜਾਂ ਕੁਝ ਹੋਰ ਖਰੀਦਣਾ ਹੋਵੇ ਤਾਂ ਕੀ ਮੈਨੂੰ OCI ਲੈ ਲੈਣੀ ਚਾਹੀਦਾ ਜਾਂ ਕੁਝ ਹੋਰ ਕਰਨਾ ਚਾਹੀਦਾ? ਥੈਂਕ ਯੂ ਜੀ। ਤੁਸੀਂ OCI ਕਾਰਡ ਲੈ ਲਓ ਤੇ ਚੰਗਾ, ਤੁਹਾਡੀਆਂ ਕਈਆਂ ਸਮੱਸਿਆਵਾਂ ਦਾ ਹੱਲ ਕਰ ਦੇਗਾ। ਉਦਾਂ ਜੇ ਤੁਹਾਡੇ ਕੋਲ OCI ਕਾਰਡ ਨਾ ਵੀ ਹੋਵੇ ਤੇ ਜਦੋਂ ਤੁਸੀਂ ਇੱਥੇ ਆਉਣਾ ਤੁਹਾਡੇ ਕੋਲ ਪਾਸਪੋਰਟ ਹੋਣਾ। ਪਾਸਪੋਰਟ ਦੀ ਜਿਹੜੀ ID ਆ ਉਹ ਸਭ ਥਾਵਾਂ ਤੇ ਮੰਨੀ ਜਾਵੇਗੀ ਕਿ ਇਹਦੇ ਕੋਲ ਪੁਰਾਣਾ ਪਾਸਪੋਰਟ ਇੰਡੀਆ ਦਾ ਆ ਹੈ ਤੇ ਨਵਾਂ ਪਾਸਪੋਰਟ ਆ। ਦੂਜਾ, ਭਾਰਤ ਸਰਕਾਰ ਨੇ ਪਿਛਲੇ ਮਹੀਨੇ ਇੱਕ ਫੈਸਲਾ ਕਰਤਾ ਕਿ ਜਿੰਨੇ NRI ਇੱਥੇ ਆਉਣਗੇ, ਅੱਗੇ ਉਹਨਾਂ ਤੇ ਸ਼ਰਤ ਹੁੰਦੀ ਸੀ ਕਿ ਸਾਲ ਦੇ 182 ਦਿਨ ਘੱਟੋ ਘੱਟ ਇੰਡੀਆ 'ਚ ਰਹਿੰਦੇ ਹੋਣ ਤੇ ਤਾਂ ਆਧਾਰ ਕਾਰਡ ਬਣੂਗਾ। ਹੁਣ ਉਹ 182 ਦਿਨਾਂ ਦੀ ਸ਼ਰਤ ਹਟਾ ਦਿੱਤੀ ਆ। ਉਹਦੇ ਬਜਾਏ ਕਲੀਅਰ ਕਰਤਾ ਕਿ ਕੋਈ ਵੀ NRI ਜਦੋਂ ਇੱਥੇ ਆਉਂਦਾ ਉਹ ਆਪਣੇ ਵਾਸਤੇ ਆਧਾਰ ਕਾਰਡ ਜਿਹੜਾ ਪੂਰੇ ਪਾਰਟੀਕਲਸ ਦੇ ਕੇ ਲੈ ਸਕਦਾ ਔਰ ਉਹਦੇ ਵਾਸਤੇ ਉਹਨੂੰ ਬਾਇਓਮੈਟ੍ਰਿਕ ਸਾਰੇ ਡਿਟੇਲਸ ਦੇਣੀਆਂ ਪੈਣਗੀਆਂ ਤੇ ਉਹਦੇ ਨਾਲ ਤੁਹਾਡਾ ਕੰਮ ਚੱਲ ਜਾਏਗਾ। OCI ਤੋਂ ਬਗੈਰ ਵੀ ਸਰ ਜਾਏਗਾ ਤੁਹਾਡਾ। ਪਰ ਜੇ OCI ਕਾਰਡ ਤੁਸੀਂ ਲੈ ਲੈਣੇ ਆ
ਤੇ ਤੁਹਾਡੇ ਵਾਸਤੇ ਹੋਰ ਵੀ ਕਈ ਮਾਮਲਿਆਂ 'ਚ ਵਰਤੋਂ 'ਚ ਆ ਸਕਦਾ, ਉਹ ਤੁਸੀਂ ਜੇ ਲੈ ਛੱਡੋ ਤੇ ਚੰਗਾ ਰਹੇਗਾ। ਥੈਂਕ ਯੂ ਜੀ, ਬੈਸਟ ਆਫ ਲੱਕ। ਨੈਕਸਟ ਕਾਲਰ ਰੇਡੀ ਹਮਸਫਰ। ਹੈਲੋ, ਹਾਂਜੀ ਸਵਾਲ ਪੁੱਛੋ ਜੀ। ਹਾਂਜੀ, ਵੈਲਕਮ ਜੀ। ਸਤਿ ਸ਼੍ਰੀ ਅਕਾਲ ਭਾਈ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਮੇਰਾ ਸਵਾਲ ਜੀ, ਜਿੱਦਾਂ ਮੈਂ ਕਾਫੀ ਤਰ੍ਹਾਂ ਇੰਟਰਵਿਊ ਸੁਣਦਾ ਵੀ ਉਹਦੇ ਵਿੱਚ ਕਹਿੰਦੇ ਕਿ ਪਾਕਿਸਤਾਨ ਆਜ਼ਾਦੀ ਹੈ, ਪਾਕਿਸਤਾਨ ਦੇਸ਼ ਚ ਬਣਿਆ ਤੁਹਾਡੀ ਆਵਾਜ਼ ਨਹੀਂ ਸਾਫ਼ ਆ ਰਹੀ। ਆਵਾਜ਼ ਨਹੀਂ ਸਾਫ਼ ਆ ਰਹੀ। ਆਵਾਜ਼ ਪੂਰੀ ਸਾਫ਼ ਨਹੀਂ ਆ ਰਹੀ। ਹਾਂਜੀ ਹੁਣ ਆ ਰਹੀ ਹੈ ਅੰਕਲ ਜੀ? ਹਾਂਜੀ ਹਾਂਜੀ ਅੰਕਲ ਜੀ, ਮੈਂ ਇਹ ਸੁਣਦਾ ਮੈਂ ਕਾਫੀ ਇੰਟਰਵਿਊ ਕਿਹਾ ਜੀ ਪਾਕਿਸਤਾਨ ਇੱਕ ਆਜ਼ਾਦ ਨਹੀਂ ਹੈਗਾ, ਪਾਕਿਸਤਾਨ ਇੱਕ ਦੇਸ਼ ਹੀ, ਉਸ ਤੋਂ ਪਹਿਲਾਂ ਦੇਸ਼ ਨਹੀਂ ਹੈਗਾ। ਤੇ ਅੰਕਲ ਜੀ, ਜਦੋਂ ਗੋਰਿਆਂ ਨੇ ਇੰਡੀਆ ਦੇ ਕਬਜ਼ਾ ਕੀਤਾ ਉਦੋਂ ਰਾਜਾ ਦੇ ਅਧੀਨ ਨਹੀਂ ਹੁੰਦਾ ਇੰਡੀਆ, ਵੱਖਰੇ ਵੱਖਰੇ ਰਾਜਾ ਦੇ, ਉਦੋਂ ਭਾਰਤ ਵੀ ਨਹੀਂ ਬਣਿਆ ਮੇਰੇ ਖਿਆਲ ਨਾਲ ਫਿਰ ਪੂਰਾ, ਕਿਉਂਕਿ ਜੇ ਵੇਖੀਏ ਤਾਂ ਪੰਜਾਬ ਦਾ ਹਿੱਸਾ ਵੀ ਉਦੋਂ ਫਿਰ ਜਿਹੜਾ ਹੀ ਗਿਣਿਆ ਜਾਂਦਾ ਮਹਾਰਾਜਾ ਰਣਜੀਤ ਦਾ ਰਾਜ, ਇਹ ਵੀ ਉਦੋਂ ਫਿਰ ਭਾਰਤ ਦੇ ਅੰਡਰ ਤੇ ਆਉਂਦਾ ਨਹੀਂ। ਤੇ ਫਿਰ ਭਾਰਤ ਵੀ ਕਿੱਦਾਂ ਆਜ਼ਾਦ ਹੋਇਆ, ਕਿਉਂਕਿ ਭਾਰਤ ਨੂੰ ਨਾਮ ਤਾਂ ਮਿਲਦਾ ਇੰਡੀਆ ਦਾ, ਇੰਡੀਆ ਦਾ ਨਾਮ ਤਾਂ ਗੋਰਿਆਂ ਨੇ ਦਿੱਤਾ। ਬਾਕੀ ਤੁਸੀਂ ਮੇਰੇ ਨਾਲ ਵੱਧ ਜੇ ਤੁਹਾਡੀ ਇੰਨੀ ਗੱਲ ਠੀਕ ਹੈ, ਉਹਦਾ ਨਾਂ ਇੰਡੀਆ ਦਾ ਜਿਹੜਾ ਨਾਮ ਆ ਉਹ ਗੋਰਿਆਂ ਨੇ ਦਿੱਤਾ ਸੀ, ਪਰ ਇੰਡੀਆ ਤੋਂ ਬਹੁਤ ਪਹਿਲਾਂ, ਕਈ ਸਾਲ ਪਹਿਲਾਂ ਹਿੰਦੁਸਤਾਨ ਨਾਂ ਆ ਚੁੱਕਾ ਸੀ ਤੇ ਉਹ ਮੁਗਲਾਂ ਨੇ ਦਿੱਤਾ ਸੀ। ਜਦੋਂ ਮੁਸਲਮਾਨ ਇੱਥੇ ਆਏ ਤੇ ਉਹ ਸਿੰਧ ਨੂੰ ਹਿੰਦ ਕਹਿੰਦੇ ਸੀ, ਹਿੰਦੁਸਤਾਨ ਦਾ ਨਾਂ ਉਹਨਾਂ ਦਿੱਤਾ ਸੀ। ਉਹਦੇ ਤੋਂ ਪਹਿਲਾਂ ਇੱਥੇ ਨਾਂ ਭਾਰਤ ਵਰਸ਼ ਚੱਲਦਾ ਸੀ। ਇਹ ਇੱਕ ਦੇਸ਼ ਦੇ ਤੌਰ ਤੇ ਰਾਜਾ ਭਾਰਤ ਦੇ ਜ਼ਮਾਨੇ ਤੋਂ ਵੀ ਸੀਗਾ, ਉਦੋਂ ਬਾਅਦ ਵੀ ਕਈ ਮੌਕਿਆਂ ਤੇ ਰਿਹਾ, ਵਿਕਰਮਾਦਿੱਤਿਆ ਦੇ ਵੇਲੇ ਵੀ ਰਿਹਾ, ਅਸ਼ੋਕ ਦੇ ਵੇਲੇ ਵੀ ਰਿਹਾ। ਕਦੇ ਕਦਾਈਆਂ 'ਚ ਵੰਡੀਆਂ ਪੈ ਜਾਂਦੀਆਂ ਸੀ, ਸਟੇਟਾਂ ਬਣ ਜਾਂਦੀਆਂ ਸੀ। ਜਦੋਂ ਸਟੇਟਾਂ ਬਣ ਜਾਂਦੀਆਂ ਸੀ ਉਦੋਂ ਵੀ ਦਿੱਲੀ ਵਿੱਚ ਜਿਹੜਾ ਰਾਜਾ ਹੁੰਦਾ ਸੀ ਉਹਨੂੰ ਹਿੰਦੁਸਤਾਨ ਦਾ ਰਾਜਾ ਕਹਿੰਦਾ ਸੀ, ਉਹਨੂੰ ਦਿੱਲੀ ਦਰਬਾਰ ਨਹੀਂ ਸੀ ਕਹਿੰਦੇ। ਦਿੱਲੀ ਦਾ ਰਾਜੇ ਨੂੰ ਹਮੇਸ਼ਾ ਹਿੰਦੁਸਤਾਨ ਦਾ ਰਾਜਾ ਕਹਿੰਦੇ ਸੀ। ਉਹਦੇ ਚੋਂ ਕੁਝ ਰਾਜੇ ਬਾਗੀ ਹੋ ਜਾਂਦੇ ਸੀ, ਉਹਨਾਂ ਨੂੰ ਫਿਰ ਮਿਲਾ ਦਿੰਦੇ ਸੀ, ਉਹਦੇ ਚੋਂ 2 ਹੋਰ ਬਾਗੀ ਹੋ ਜਾਂਦੇ ਸੀ। ਮਹਾਰਾਜਾ ਰਣਜੀਤ ਸਿੰਘ ਦਾ ਰਾਜ ਹੁੰਦਿਆਂ ਵੀ ਇਹ ਸਮੁੱਚਾ ਹਿੰਦੁਸਤਾਨ ਜਿਹੜੇ ਸਮਝੌਤੇ ਹੁੰਦੇ ਸਨ ਉਹ ਮੁਲਤਾਨ ਤੱਕ ਜਾ ਕੇ ਸਮੁੱਚੇ ਹਿੰਦੁਸਤਾਨ ਦੇ ਹੁੰਦੇ ਸਨ। ਜਿਹੜੇ 565 ਰਾਜੇ ਸਨ ਉਹ ਰਾਜਿਆਂ ਨੂੰ ਵੀ ਇੰਡੀਆ ਦੀਆਂ ਪ੍ਰਿੰਸਲੀ ਸਟੇਟਸ ਕਿਹਾ ਜਾਂਦਾ ਸੀ, ਹਿੰਦੁਸਤਾਨੀ ਰਾਜੇ ਕਿਹਾ ਜਾਂਦਾ ਸੀ। ਉਹਨਾਂ ਸਾਰਿਆਂ ਨੂੰ ਕੋਈ ਭਾਵੇਂ ਟਰਾਵਨਕੋਰ ਦਾ ਹੋਵੇ ਤੇ ਭਾਵੇਂ ਕੋਈ ਪਟਿਆਲੇ ਦਾ, ਬੜੌਦਾ ਦਾ ਹੋਵੇ ਜਾਂ ਕੋਈ ਕਪੂਰਥਲੇ ਦਾ, ਇਹਨਾਂ ਨੂੰ ਅੱਡੋ-ਅੱਡ ਰਾਜੇ ਹੁੰਦਿਆਂ ਵੀ ਹਿੰਦੁਸਤਾਨੀ ਰਾਜੇ ਕਿਹਾ ਜਾਂਦਾ ਸੀ ਸਾਰਿਆਂ ਨੂੰ। ਹਿੰਦੁਸਤਾਨ ਦਾ ਕਨਸੈਪਟ ਇਹਦੇ ਤੋਂ ਕੋਈ ਲਗਭਗ 1200 ਸਾਲ ਪਹਿਲਾਂ ਆ ਚੁੱਕਾ ਸੀ ਤੇ ਜਿਹੜਾ ਭਾਰਤ ਦਾ ਕਨਸੈਪਟ ਹੈ ਉਹ ਉਹਦੇ ਤੋਂ ਵੀ ਤਕਰੀਬਨ 4000 ਸਾਲ ਪਹਿਲਾਂ ਤੋਂ ਆ ਚੁੱਕਾ ਸੀ। ਭਾਰਤ ਹੈਗਾ ਸੀ, ਜਦੋਂ ਗੁਲਾਮ ਬਣਿਆ ਉਦੋਂ ਭਾਰਤ ਬਣਿਆ, ਔਰ ਉਹ ਵੀ ਗੁਲਾਮ ਬਣਾਇਆ ਗਿਆ ਤੇ ਇਹਦਾ ਜਿਹੜੇ ਦੇਸ਼ ਬਾਕੀ ਯੂਕੇ ਦੇ ਅੰਡਰ ਸੀ ਉਹਨਾਂ ਸਾਰਿਆਂ ਨੂੰ ਯੂਨਾਈਟਿਡ ਕਿੰਗਡਮ ਦਾ ਪਾਰਟ ਮੰਨਦੇ ਸੀ। ਜਿਹੜਾ ਇੰਡੀਆ ਸੀ ਇਹਨੂੰ ਵੱਖਰੀ ਆਪਣੀ ਅੰਪਾਇਰ ਮੰਨਦੇ ਹੁੰਦੇ ਸੀ। ਕਿੰਗ ਜਾਰਜ ਆਫ ਯੂਨਾਈਟਿਡ ਕਿੰਗਡਮ ਐਂਡ ਐਮਪਰਰ ਆਫ ਇੰਡੀਆ ਉੱਚੇ ਤੌਰ ਤੇ ਲਫ਼ਜ਼ ਲਿਖਿਆ ਜਾਂਦਾ ਸੀ। ਕੁਈਨ ਵਿਕਟੋਰੀਆ ਕੁਈਨ ਆਫ ਯੂਨਾਈਟਿਡ ਕਿੰਗਡਮ ਐਂਡ ਐਮਪਰੈਸ ਆਫ ਇੰਡੀਆ ਵੱਖਰਾ ਲਿਖਿਆ ਜਾਂਦਾ ਸੀ। ਉਦੋਂ ਤੋਂ ਲੈ ਕੇ ਪਰ ਇੰਡੀਆ ਆਉਣ ਤੋਂ ਪਹਿਲਾਂ ਹਿੰਦੁਸਤਾਨ ਤੇ ਹਿੰਦੁਸਤਾਨ ਤੋਂ ਪਹਿਲਾਂ ਜਿਹੜਾ ਹੈਗਾ ਭਾਰਤ, ਇਹ ਕਨਸੈਪਟ ਬਹੁਤ ਪੁਰਾਣਾ ਬਣ ਚੁੱਕਾ ਸੀ। ਥੈਂਕ ਯੂ ਜੀ ਸ਼ਾਮਲ ਹੋਣ ਵਾਸਤੇ। ਨੈਕਸਟ ਕਾਲਰ ਰੇਡੀ ਹਮਸਫਰ। ਹਾਂਜੀ ਜਸਵੀਰ ਭਾਜੀ, ਪੰਨੂ ਸਾਹਿਬ ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ। ਪੰਨੂ ਸਾਹਿਬ ਜੀ, ਜਿੱਦਾਂ ਇੱਕ ਪਾਸੇ ਤਾਂ ਜਿਹੜੀਆਂ ਰਿਪੋਰਟਾਂ ਆ ਰਹੀਆਂ ਕੋਈ ਆਰਥਿਕ ਮੰਦਵਾੜਾ ਸ਼ੁਰੂ ਹੋ ਗਿਆ ਜਾਂ ਆਉਣ ਵਾਲਾ ਜਾਂ ਕੁਝ ਵੀ, ਜਿਹਦਾ ਬਹੁਤ ਮੰਦੀ ਹਾਲਤ ਹੈ, ਜਿਹੜੀਆਂ ਰਿਪੋਰਟਾਂ ਆ ਰਹੀਆਂ। ਦੂਜੇ ਪਾਸੇ ਜਿਹੜਾ ਵੀ 1,75,000 ਕਰੋੜ ਰੁਪਈਆ ਜਾਂ ਜਿਹਦਾ 2.25 ਲੱਖ ਕਰੋੜ ਰੁਪਈਆ ਜਿਹੜਾ ਜਿਹਨੇ ਬੈਂਕ ਤੋਂ ਲੈ ਲਿਆ, ਸਾਰੇ ਪਾਸੇ ਹਾਹਾਕਾਰ ਮਚੀ ਪਈ ਆ। ਜਿਹੜੇ RBI ਬੈਂਕ ਦੇ ਜਿਹੜੇ ਗਵਰਨਰ ਪਹਿਲਾਂ ਵੀ ਅਸਤੀਫੇ ਦੇ ਗਏ ਤੇ ਹੋਣ ਵਾਲੇ ਵੀ ਗਾਵਾਂ ਡੋਲ ਲਿਆ, ਬਾਕੀ ਜਿਹੜੇ ਵੱਡੇ ਵੱਡੇ ਕਾਰੋਬਾਰ ਵਾਲੇ ਉਹ ਵੀ ਪਿੱਟਦੇ ਆ ਜੀ। ਇਹਨਾਂ ਬਾਰੇ ਦੱਸੋ ਵੀ ਜਿੱਦਾਂ ਅਮਿਤ ਸ਼ਾਹ ਤੇ ਮੋਦੀ ਇਹ BJP ਦੇ ਭਗਤ ਬੜੀਆਂ ਡਾਂਗਾ ਮਾਰਦੇ ਆ, ਇਹਦੇ ਬਾਰੇ ਕੀ ਦੱਸੋ ਪੰਨੂ ਸਾਹਿਬ ਜੀ। ਦੇਖੋ, ਇਕਨੋਮੀ 'ਚ ਮੰਦਾ ਇਸ ਵੇਲੇ ਸਾਰੀ ਦੁਨੀਆ 'ਚ ਆ ਰਿਹਾ। ਅਸੀਂ ਦੁਨੀਆ ਦੀ ਗੱਲ ਨਾ ਕਰੀਏ, ਭਾਰਤ ਵਿੱਚ ਕਾਫੀ ਮੰਦਾ। ਅੱਜ ਵੀ ਸਵੇਰੇ ਸਵੇਰੇ ਉੱਠਦਿਆਂ ਜਿਹੜੀ ਪਹਿਲੀ ਖਬਰ ਮੈਨੂੰ ਪੜ੍ਹਨ ਨੂੰ ਮਿਲੀ ਉਹ ਇਹ ਹੈ ਕਿ ਮਾਰੂਤੀ ਨੇ ਆਪਣੇ 3000 ਮੁਲਾਜ਼ਮ ਹੋਰ ਕੱਢ ਦਿੱਤੇ। ਲੇਲੈਂਡ ਕੰਪਨੀ ਜਿਹੜੀ ਸਾਡੇ ਬਚਪਨ ਵੇਲੇ ਤੋਂ ਅਸੀਂ ਉਹਦੀਆਂ ਬੱਸਾਂ ਵੇਖਦੇ ਆਂ ਤੇ ਉਹਨਾਂ ਬਾਰੇ ਟੋਟ ਕੇ ਜੋੜਦੇ ਆਏ ਆ, ਉਹ ਬੜੀ ਬੁਰੀ ਹਾਲਤ ਵਿੱਚ ਆਪਣੇ ਵਰਕਰਾਂ ਨੂੰ ਕਹਿ ਰਹੀ ਵਲੰਟਰੀ ਰਿਟਾਇਰਮੈਂਟ ਚਲੋ, ਨਹੀਂ ਤੇ ਸਾਨੂੰ ਸ਼ਾਂਤੀ ਕਰਨੀ ਪੈਣੀ ਹੈ। ਪਾਰਲੇ ਜੀ ਬਿਸਕੁਟ ਅਸੀਂ ਪਿਛਲੇ 40 ਸਾਲਾਂ ਤੋਂ ਉਹਦੀ ਚਰਚਾ ਸੁਣਦੇ ਆਂ। ਮੈਂ ਤੇ ਕਦੇ ਖਾਧਾ ਨਹੀਂ, ਪਰ ਖਾਣ ਵਾਲੇ ਸ਼ੌਕੀਨ ਪਾਰਲੇ ਜੀ ਬਿਸਕੁਟ ਨੂੰ ਛੱਡ ਕੇ ਹੋਰ ਕੁਝ ਖਾਂਦੇ ਹੀ ਨਹੀਂ।
ਤੇ ਇਸ ਵੇਲੇ ਉਹ ਕੰਪਨੀ ਸੰਕਟ ਵਿੱਚ ਆ। 2 ਵੀਲਰ ਕੰਪਨੀਆਂ ਸੰਕਟ ਵਿੱਚ ਨੇ। ਉਹਦਾ ਕਾਰਨ ਇਹ ਹੈ ਕਿ ਸਾਰਿਆਂ ਕੋਲ ਮਾਲ ਬਹੁਤ ਬਣ ਗਿਆ ਤੇ ਵਿਕ ਨਹੀਂ ਰਿਹਾ ਅੱਗੇ। ਲੋਕਾਂ ਦੀ ਜਿਹੜੀ ਖਰੀਦਣ ਦੀ ਸ਼ਕਤੀ ਹੈ ਉਹ ਪੈਰੋ ਪੈਰ ਘਟ ਰਹੀ ਹੈ। ਦੂਜਾ ਇਹ ਵੀ ਹੈ ਕਿ ਲੋਕਾਂ ਨੇ ਲੋੜ ਜੋਗੀਆਂ ਕਾਰਾਂ 2 ਵੀਲਰ ਲੈ ਲਈ, ਹੁਣ ਕਿੰਨੇ ਕੁ ਲਈ ਜਾਣ। ਸੜਕਾਂ ਦੇ ਉੱਤੇ ਤੇ ਗੱਡੀ ਲੰਘਣ ਵਾਸਤੇ ਥਾਂ ਨਹੀਂ ਖੜੀ ਕਰਨ ਲਈ ਤੇ ਇੱਕ ਪਾਸੇ ਰੱਖੋ। ਇਹ ਬਹੁਤ ਬੁਰੀ ਹਾਲਤ ਹੈ। ਜਿਹੜੀ ਐਕਸੈਸਿਵ ਪ੍ਰੋਡਕਸ਼ਨ ਹੈ ਉਹਨੇ ਵੀ ਸਮੱਸਿਆ ਖੜੀ ਕੀਤੀ ਹੈ। ਹੁਣ ਮੈਂ ਤੋਂ ਆਵਾਂ ਬਾਅਦ ਆਰਥਿਕ ਮੰਦਵਾੜੇ ਬਾਰੇ। ਪਾਰਲੀਮੈਂਟ ਚੋਣਾਂ ਤੋਂ ਪਹਿਲਾਂ ਉਦੋਂ ਅਰੁਣ ਜੇਤਲੀ ਖਜ਼ਾਨਾ ਮੰਤਰੀ ਹੁੰਦਾ ਸੀ, ਇਹਨਾਂ ਕੋਸ਼ਿਸ਼ ਕੀਤੀ ਸੀ ਰਿਜ਼ਰਵ ਬੈਂਕ ਦੇ ਕੋਲ ਜਿਹੜਾ ਰਿਜ਼ਰਵ ਰੁਪਇਆ ਲੈ ਲਈਏ, ਚੋਣਾਂ ਤੋਂ ਪਹਿਲਾਂ ਚੋਗਾ ਸੁੱਟੀਏ, ਵੋਟਾਂ ਲਵਾਂਗੇ। ਉਦੋਂ ਰੌਲਾ ਬਹੁਤ ਪੈ ਗਿਆ, ਰਿਜ਼ਰਵ ਬੈਂਕ ਦੇ ਜਿਹੜੇ ਬੋਰਡ ਦੇ ਮੈਂਬਰ ਸੀ ਉਹ ਵੀ ਕੁਝ ਅੜ ਗਏ। ਪਰ ਹੁਣ ਸਰਕਾਰ ਨੇ ਚੁੱਪ ਚਪੀਤੇ ਬੋਰਡ ਵਾਲਿਆਂ ਤੋਂ ਮਤਾ ਪਾਸ ਕਰਵਾ ਕੇ 1,76,000 ਕਰੋੜ ਯਾਨੀ ਕਿ ਪੌਣੇ 2 ਲੱਖ ਕਰੋੜ ਰੁਪਇਆ ਉਧਰੋਂ ਇੱਧਰ ਟ੍ਰਾਂਸਫਰ ਕਰ ਲਿਆ। ਇਹਦੇ ਉੱਤੇ ਰੌਲਾ ਪੈ ਰਿਹਾ ਕਿਉਂਕਿ RSS ਵੀ ਕਹਿੰਦਾ ਸੀ ਰਿਜ਼ਰਵ ਨੂੰ ਨਹੀਂ ਛੇੜੀਦਾ, ਕੱਲ ਨੂੰ ਕੋਈ ਜੰਗ ਲੱਗ ਸਕਦੀ ਹੈ, ਕੋਈ ਕਾਲ ਪੈ ਸਕਦਾ, ਕੋਈ ਕੁਦਰਤੀ ਸਮੱਸਿਆ ਆ ਸਕਦੀ ਹੈ। ਇੱਕ ਵਾਰੀ ਸੁਨਾਮੀ ਵੀ ਤਾਂ ਆਈ ਸੀ ਨਾ। ਇਹੋ ਜਿਹੇ ਮੌਕਿਆਂ ਤੇ ਲੋੜ ਪੈ ਸਕਦੀ ਹੈ, ਇਹ ਨਾ ਵਰਤੋ। ਤਾਂ ਸਰਕਾਰ ਨੇ ਵਰਤ ਲਿਆ, ਜਿਹਦੀ ਕਾਫੀ ਨੁਕਤਾਚੀਨੀ ਹੁੰਦੀ ਪਈ ਹੈ। ਅਸੀਂ ਸਮਝਦੇ ਹਾਂ ਕਿ ਆਰਥਿਕ ਮੰਦਾ ਕੱਲ ਨੂੰ ਇਹਦੇ ਤੋਂ ਵੱਡਾ ਵੀ ਆ ਸਕਦਾ। ਇਹ ਰਿਜ਼ਰਵ ਹਾਲ ਦੀ ਘੜੀ ਨਹੀਂ ਸੀ ਵਰਤਣੀ ਚਾਹੀਦੀ। ਬਹੁਤ ਬਹੁਤ ਸ਼ੁਕਰੀਆ ਜਸਪਾਲ ਜੀ ਸ਼ਾਮਲ ਹੋਣ ਲਈ। ਪੰਨੂ ਸਾਹਿਬ, ਪਿਛਲੀ ਵਾਰ ਸਵਾਲ ਆਇਆ ਸੀ ਕਿ ਜਿਹੜਾ ਉਹ 12 ਸਾਲ ਕਬਜ਼ੇ ਵਾਲੀ ਗੱਲ ਸੋ ਉਹਦੇ ਬਾਰੇ ਅਗਰ ਜਾਣਕਾਰੀ ਤੁਸੀਂ ਦੇ ਦਿਓ। ਜਸਵੀਰ ਜੀ, ਪ੍ਰੋਗਰਾਮ ਦੇ ਸ਼ੁਰੂ ਚ ਜਦੋਂ ਕਮਲ ਭੈਣ ਜੀ ਸਨ, ਤੁਸੀਂ ਅਜੇ ਨਹੀਂ ਸੀ ਆਏ, ਮੈਂ ਉਦੋਂ ਵੀ ਬੇਨਤੀ ਕੀਤੀ ਸੀ ਕਿ ਇਸ ਮੁੱਦੇ ਤੇ ਬਹੁਤ ਸਾਰੇ ਲੋਕਾਂ ਨੇ ਮੈਨੂੰ ਘਰ ਵੀ ਫੋਨ ਕੀਤੇ ਆ ਤੇ ਰੇਡੀਓ ਹਮਸਫਰ ਤੇ ਹੋਰ ਚੈਨਲਾਂ ਤੇ ਵੀ ਮੇਰੇ ਨਾਲ ਬੜੇ ਲੋਕਾਂ ਨੇ ਇਸ ਗੱਲ ਤੇ ਚਿੰਤਾ ਜ਼ਾਹਰ ਕੀਤੀ ਸੀ ਕਿ 12 ਸਾਲਾਂ ਵਾਲਾ ਫੈਸਲਾ ਕੀ ਹੈ। ਹਾਂਜੀ, ਸ਼ਾਇਦ ਇਸ ਕਰਕੇ ਵੀ ਮੈਨੂੰ ਜ਼ਿਆਦਾ ਫੋਨ ਆਉਂਦੇ ਹੋਣ ਕਿ ਜਿਸ ਦਿਨ ਅਦਾਲਤ ਦਾ ਫੈਸਲਾ ਆਇਆ ਬਹੁਤੇ ਲੋਕਾਂ ਨੇ ਇਹਨੂੰ ਸੀਰੀਅਸਲੀ ਲਿਆ ਨਹੀਂ ਤੇ ਸਭ ਤੋਂ ਪਹਿਲਾਂ ਮੈਂ ਸਾਂ ਜਿਹਨੇ ਰੇਡੀਓ ਤੇ ਟੀਵੀ ਦੋਵਾਂ ਦੇ ਉੱਤੇ ਇਸ ਮੁੱਦੇ ਨੂੰ ਚੁੱਕਿਆ ਸੀਗਾ। ਮੈਂ ਅੱਜ ਪ੍ਰੋਗਰਾਮ ਦੇ ਸ਼ੁਰੂ ਚ ਇਹ ਕਹਿਤਾ ਸੀ ਕਿ ਪ੍ਰੋਗਰਾਮ ਦੇ ਅੱਧ ਚ ਅਸੀਂ ਗੱਲ ਕਰਾਂਗੇ ਤਾਂ ਕਿ ਜਿਹੜੇ ਲੋਕਾਂ ਨੇ ਜਾਣਾ ਹੋਵੇ ਉਹ ਵੀ ਸੁਣ ਕੇ ਜਾਣ ਤੇ ਜਿਹੜੇ ਲੇਟ ਰੇਡੀਓ ਔਨ ਕਰਦੇ ਉਹ ਵੀ ਸੁਣ ਸਕਣ। ਮੇਰੇ ਸਾਹਮਣੇ ਜਿਹੜੀ ਖਬਰ ਪਈ ਹੈ ਉਹ ਕਲੀਅਰ ਹੈ, ਓਨਰ ਮਸਟ ਟੇਕ ਐਕਸ਼ਨ ਵਿਦਿਨ 12 years or his rights are lost, ਇਹ ਸੁਪਰੀਮ ਕੋਰਟ ਨੇ ਆਖਿਆ। Limitation for possession of immovable property or any interest is 12 years in case of private property. However, it is 30 years for public property. ਜੇ ਕਿਸੇ ਦੇ ਕੋਲ ਸਰਕਾਰੀ ਥਾਂ ਦਾ ਕਬਜ਼ਾ ਤੇ 30 ਸਾਲ, ਜੇ ਕਿਸੇ ਦਾ ਨਿੱਜੀ ਹੈ ਆਪਸ ਵਿੱਚ ਤੇ ਉਹ ਸਿਰਫ 12 ਸਾਲ ਦੀ ਹੱਦ ਮਿੱਥ ਦਿੱਤੀ ਗਈ ਹੈ। ਇਹਦੇ ਤੋਂ ਅਗਲੀ ਗੱਲ ਇਹ ਕਿ ਜਿਹੜਾ ਜੱਜ ਸਾਹਿਬਾਨ ਨੇ ਫੈਸਲਾ ਲਿਖਿਆ ਉਹ ਬੜਾ ਧਿਆਨ ਨਾਲ ਸੁਣਨ ਵਾਲਾ। Explaining the provisions of the Limitation Act 1963, a bench of Justice Arun Mishra, Justice S. Abdul Nazir and Justice M.R. Shah stated that the law provides shield to a person who is in possession of the property for more than 12 years and that person can take action by filing a suit of restoration of possession in case of dispossession according to a report. ਅੱਛਾ, ਉਹਦੇ ਚ ਉਹਨਾਂ ਨੇ ਆਖਿਆ ਕਿ ਜਿਹਦਾ 12 ਸਾਲਾਂ ਤੋਂ ਵੱਧ ਕਬਜ਼ਾ ਜੇ ਕੋਈ ਧੱਕੇ ਨਾਲ ਜਾਂ ਪੁਲਿਸ ਦੀ ਮਦਦ ਨਾਲ ਉਠਾ ਦਿੰਦਾ ਤੇ ਉਹ ਅਦਾਲਤ ਵਿੱਚ ਸਾਬਤ ਕਰ ਦੇਵੇ ਕਿ ਮੇਰਾ 12 ਸਾਲਾਂ ਦਾ ਕਬਜ਼ਾ ਸੀ ਤੇ ਕਬਜ਼ਾ ਫਿਰ ਉਹਨੂੰ ਮਿਲੂਗਾ। ਮਾਲਕ ਭਾਵੇਂ ਕਬਜ਼ਾ ਲੈ ਵੀ ਚੁੱਕਾ, ਉਹਨੂੰ ਛੱਡਣਾ ਪਊ। ਜੱਜ ਸਾਹਿਬਾਨ ਨੇ ਆਪਣੇ ਆਰਡਰ ਜਿਹੜੇ ਲਫ਼ਜ਼ ਲਿਖੇ ਉਹ ਮੈਂ ਤੁਹਾਨੂੰ ਪੜ੍ਹ ਕੇ ਸੁਣਾ ਦਿੰਦਾ। We hold that a person in possession cannot be ousted by another person except by due procedure of law, and once 12 years period of adverse possession is over, even the owner's right to eject him is lost. ਜਿਹੜਾ ਮਾਲਕ ਆ ਉਹਦੇ ਕੋਲ ਵੀ ਉਸ ਬੰਦੇ ਨੂੰ ਕੱਢਣ ਦਾ ਜਿਹੜਾ ਅਧਿਕਾਰ ਆ, it is lost, ਇਹ ਅਧਿਕਾਰ ਖੁੱਸ ਗਿਆ। And the possessory owner acquires the right, title and trust possessed by the outgoing person owner as the case may be against whom he is prescribed. ਇਹਦੇ ਵਿੱਚ ਉਹਨਾਂ ਨੇ ਇੱਥੋਂ ਤੱਕ ਵੀ ਲਿਖਿਆ ਕਿ ਜੇ 12 ਸਾਲ ਹੋ ਜਾਣ ਉਹਨੂੰ ਕੋਈ ਕੱਢਣ ਵਾਸਤੇ ਨਹੀਂ ਆਉਂਦਾ, ਫਿਰ ਵੀ ਉਹ ਇਸ ਜਿਹੜਾ ਹੈਗਾ ਲਿਮਿਟੇਸ਼ਨ ਐਕਟ 1963 ਇਹਦੀ ਧਾਰਾ 65 ਦੇ ਅੰਦਰ ਆਪ ਜਾ ਕੇ ਅਦਾਲਤ ਵਿੱਚ ਇੱਕ ਸੂਟ ਫਾਈਲ ਕਰ ਸਕਦਾ, ਜਿਹਦੇ ਵਿੱਚ ਉਹ ਕਹਿ ਸਕਦਾ ਕਿ ਇੰਨੇ ਸਾਲਾਂ ਤੋਂ ਮੇਰਾ ਕਬਜ਼ਾ, ਉਸ ਕਬਜ਼ੇ ਨੂੰ ਮੇਰੇ ਨਾਂ ਹੁਣ ਪੱਕਾ ਕੀਤਾ ਜਾਵੇ। ਇਹਦੇ ਚ ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ ਆ ਗਈਆਂ। There are instances when such properties are encroached upon and a plea of adverse possession is raised. In such cases on the land reserved for public utility, ਜਿਹੜੀ ਸਰਕਾਰੀ ਜ਼ਮੀਨ ਹੈ, it is desirable that rights should not accrue.
The law of adverse possession may cause harsh consequences, hence we are constrained to observe that it would be advisable that concerning such properties dedicated to the public cause, it is made clear in the statute of limitation that no rights can accrue by adverse possession. अच्छा, ਇਹਦੇ ਵਿੱਚ ਇੱਕ ਗੱਲ ਜਿਹੜੀ ਅਜੇ ਗ੍ਰੇ ਏਰੀਆ ਰਹਿ ਗਈ ਆ ਉਹ ਇਹ ਕਿ ਜਦੋਂ ਅੰਗਰੇਜ਼ਾਂ ਨੇ ਲਿਆਂਦਾ ਸੀ ਤੇ ਉਹਨਾਂ ਨੇ ਪਹਿਲਾਂ ਉਹਨਾਂ ਦਾ 12 ਸਾਲ ਸੀ, 15 ਹੋਇਆ, 20 ਹੋਇਆ, ਫਿਰ ਘਟਿਆ, ਉਹਨਾਂ ਦੇ ਕਈ ਸਨ ਤੇ ਅਸੀਂ ਕਿਉਂਕਿ ਬਹੁਤੇ ਲਾਜ ਜਿਹੜੇ ਨੇ ਅੰਗਰੇਜ਼ਾਂ ਤੋਂ ਲਏ ਆ ਇਸ ਕਰਕੇ ਉਹਦੇ ਮੁਤਾਬਕ ਚੱਲਦੇ ਆ। ਪਰ ਉਹਨਾਂ ਦੇ ਆਪਣੇ ਕਾਨੂੰਨ ਦੇ ਵਿੱਚ ਇੱਕ ਗੱਲ ਹੈਗੀ ਆ ਜਿਹੜੀ ਇੱਥੇ ਇਸ ਵੇਲੇ ਮੈਂਸ਼ਨ ਨਹੀਂ ਕੀਤੀ, ਉਹ ਇਹ ਕਿ ਫਰਜ਼ ਕਰੋ ਜੰਗ ਲੱਗ ਜਾਂਦੀ ਹੈ, ਕੋਈ ਫੌਜੀ ਜਿਹੜਾ ਦੂਸਰੇ ਦੇਸ਼ ਦੀ ਕੈਦ ਵਿੱਚ ਚਲਾ ਜਾਂਦਾ, ਇੱਥੇ ਪਤਾ ਨਹੀਂ ਲੱਗਦਾ, ਉਹ 12 ਤੋਂ ਬਾਅਦ 18, 20, 22, 25, 28 ਸਾਲ ਬਾਅਦ ਕਿਤੇ ਆ ਜਾਂਦਾ ਵਾਪਸ। ਨਾਲੇ ਤੋਂ ਦੇਸ਼ ਦੀ ਖਾਤਰ ਕੈਦ ਕੱਟ ਕੇ ਨਾਲੇ ਆਉਂਦਿਆਂ ਨੂੰ ਉਹਦੀ ਜਾਇਦਾਦ ਤੇ ਕੋਈ ਦੂਸਰਾ ਕਾਬਜ਼ ਹੋ ਜੇ, ਇਹ ਨਹੀਂ ਮੰਨਿਆ ਜਾ ਸਕਦਾ। ਅਦਾਲਤਾਂ ਇਹ ਕਹਿੰਦੀਆਂ ਨੇ ਕਿ ਇਹੋ ਜਿਹੇ ਕੇਸ ਵਿੱਚ ਜਿੰਨਾ ਮਰਜ਼ੀ ਕਿਸੇ ਦੇ ਸਾਲ ਹੋ ਗਏ ਹੋਣ ਉਹ ਕਬਜ਼ਾ ਤੁਰਾਇਆ ਜਾਵੇਗਾ। ਸੈਕੰਡਲੀ, ਜੇ ਕਿਸੇ ਦੇ ਮਾਂ-ਪਿਓ ਮਰ ਜਾਂਦੇ ਆ ਤੇ ਉਹ ਬੱਚੇ ਨੂੰ ਰਿਸ਼ਤੇਦਾਰ ਪਾਲਦੇ ਪਏ, ਉਹਨੇ ਜਿਹਨੂੰ ਜਾਇਦਾਦ ਜਿਹਦੇ ਕੋਲ ਆ ਭਾਵੇਂ ਉਹ 12 ਸਾਲ ਵੀ ਕੱਢ ਲਏ, ਜੇ ਉਹ ਬੱਚੇ ਅਡਲਟ ਹੋ ਜਾਂਦੇ ਆ ਉਹ ਆਪਣਾ ਕੇਸ ਕਰ ਸਕਦੇ ਆ। ਪਰ ਇਹ ਗੱਲ ਇਸ ਫੈਸਲੇ ਵਿੱਚ ਨਹੀਂ ਲਿਖੀ ਹੋਈ। ਜੇ ਇਸ ਫੈਸਲੇ ਚਾਹੁੰਦੀ ਹੋਵੇ ਤੇ ਫਿਰ ਵੱਖਰੀ ਗੱਲ ਹੈ, ਇਹਦੇ 'ਚ ਹੈ ਨਹੀਂ ਅਜੇ। ਪਰ ਜਿਹੜੀ ਗੱਲ ਤੁਹਾਡੇ ਨਾਲ ਬਾਹਰ ਵਿਦੇਸ਼ ਵਿੱਚ ਬੈਠਿਆਂ ਸਾਰਿਆਂ ਨਾਲ ਸੰਬੰਧਿਤ ਆ ਉਹ ਸਿਰਫ ਇੰਨੀ ਹੈ ਜਿਹੜੀ ਮੈਂ ਪਹਿਲਾਂ ਪੜ੍ਹ ਕੇ ਸੁਣਾਈ ਆ। It may be noted that according to the Limitation Act 1963, the statutory period of limitation that is allowed for possession of immovable property or any interest is 12 years. और दूसरी गल जी जज साहबान ने अपने फैसले में लिखी है, फिर मैं दोहरा दिया, we hold that a person is in possession cannot be ousted, उन्होंने उथों नहीं कढ़ा जा सकता, by another person except by due procedure of law, and once 12 years period of adverse possession is over, ਜੇ ਇੱਕ ਵਾਰੀ ਉਹਦਾ ਕਬਜ਼ਾ 12 ਸਾਲ ਤੋਂ ਵੱਧ ਹੋ ਗਿਆ, even the owner's right, ਮਾਲਕ ਦਾ ਅਧਿਕਾਰ ਜਿਹੜਾ to reject him is lost, ਮਾਲਕ ਨੇ ਵੀ ਆਪਣਾ ਅਧਿਕਾਰ ਗਵਾ ਲਿਆ, ਪਰ ਉਹਨੂੰ ਉਤੋਂ ਕੱਢ ਨਹੀਂ ਸਕਦਾ। ਇਹ ਬੜਾ ਸਪਸ਼ਟ ਫੈਸਲਾ। ਮੈਨੂੰ ਮੁੜ ਕੇ ਸਾਰੇ ਫੋਨ ਕਰਦੇ ਸੀ, ਪਰਸੋਂ ਵੀ ਆਪਣੀ ਗੱਲ ਹੋਈ ਸੀ, ਤੇ ਜਦ ਤੱਕ ਮੇਰੇ ਕੋਲ ਉਸ ਫੈਸਲੇ ਦੀ ਕਾਪੀ ਨਹੀਂ ਆ ਜਾਂਦੀ ਉਹਨਾਂ ਚਿਰ ਤੱਕ ਮੈਂ ਇਹਦੇ ਉੱਤੇ ਕੋਈ ਗੱਲ ਕਰਨੀ ਨਹੀਂ ਸੀ ਚਾਹੁੰਦਾ। ਮੈਂ ਦੱਸ ਦਿਆਂ ਕਿ ਇਸ ਮਾਮਲੇ 'ਚ 2 ਫੈਸਲੇ ਆਏ ਆ। ਉਹਨਾਂ 2 ਦੇ ਵਿੱਚੋਂ ਇੱਕ ਫੈਸਲਾ ਜਿਹੜਾ ਉਹ ਤਾਂ 2 ਸਿੱਖ ਬੀਬੀਆਂ ਦੇ ਆਪੋ ਵਿੱਚ ਜਿਹੜਾ ਹੈਗਾ ਸੀ ਝਗੜੇ ਦੇ ਵਿੱਚੋਂ ਆਇਆ ਸੀ। ਦੂਸਰਾ ਜਿਹੜਾ ਉਹਦੇ ਤੋਂ ਇੱਕ ਦਿਨ ਬਾਅਦ, ਉਹ ਪਹਿਲਾ ਫੈਸਲਾ 7 ਅਗਸਤ ਦਾ ਸੀ, ਦੂਸਰਾ ਫੈਸਲਾ 8 ਅਗਸਤ ਨੂੰ ਅਗਲੇ ਦਿਨ ਹੀ ਕ੍ਰਿਸ਼ਨਾ ਮੂਰਤੀ ਸੈਟਲਰ ਨਾਮ ਓਵੀ ਨਰਸਿਮਾ ਸੈਟੀ, ਇਹ ਦੂਸਰੇ ਰਾਜਾਂ ਦਾ ਮਾਮਲਾ ਨਗਰ ਕੋਇਲ ਦਾ ਨਗਰ ਕੌਂਸਲ ਸਰਹੰਦ ਵਾਲੇ ਫੈਸਲੇ ਨਾਲ ਜੋੜ ਕੇ ਕੀਤਾ ਗਿਆ। ਉਹ ਸਾਰੇ ਫੈਸਲੇ ਜਿਹੜੇ ਆ, ਕੁਝ ਹੋਰ ਮਾਮਲੇ ਵੀ ਇਹਦੇ ਨਾਲ ਜੁੜੇ ਹੋਏ ਸੀ, ਉਹ ਸਾਰੇ ਨਿਪਟਾ ਦਿੱਤੇ ਗਏ ਆ। ਤੇ ਉਹਨਾਂ ਸਾਰਿਆਂ 'ਚ ਗੱਲ ਹਰ ਥਾਂ ਦੇ ਉੱਤੇ ਇੱਕੋ ਹੀ ਆਖੀ ਗਈ ਆ, ਉਹ ਇਹ ਕਿ ਕਿਸੇ ਵੀ ਤਰੀਕੇ ਹੋਵੇ ਜਿਹੜਾ ਉਹ ਮਾਮਲਾ ਉਹਦੇ 'ਚ ਇਹਦੇ ਤੋਂ ਵੱਧ ਕੁਝ ਨਹੀਂ ਮੰਨਿਆ ਜਾਵੇਗਾ। ਔਰ ਇਹ ਜੋ ਕੁਝ ਦੱਸ ਦਿੱਤਾ ਗਿਆ, ਜਿਹੜਾ ਫੈਸਲਾ ਤੁਹਾਡੇ ਨਾਲ ਸੰਬੰਧਿਤ ਹੈ, ਜੇ ਕਿਸੇ ਨੇ ਉਹਦੀ ਕਾਪੀ ਕੱਢਣੀ ਹੋਵੇ ਤੇ ਨੈਟ ਤੇ ਜਾ ਕੇ ਤੁਸੀਂ ਕੱਢ ਸਕਦੇ ਆ। ਉਹ ਸਿਵਲ ਅਪੀਲ ਨੰਬਰ 7764 7764 ਉਹ ਹੈਗੀ ਆ ਆਫ 2014 ਦੀ ਅਪੀਲ ਹੈ ਜਿਹੜੀ ਚੱਲਦੀ ਪਈ ਸੀ, ਹੁਣ ਫੈਸਲਾ ਹੋਇਆ। ਤੇ ਇਹਦੇ 'ਚ ਜਿਹੜੀਆਂ 2 ਧਿਰਾਂ ਨੇ ਉਹ ਰਵਿੰਦਰ ਕੌਰ ਗਰੇਵਾਲ ਤੇ ਵਰਸਸ ਮਨਜੀਤ ਕੌਰ ਆ। ਉਹਦੇ ਉੱਤੇ ਜੇ ਤੁਸੀਂ ਚਾਹੋ ਨੈਟ ਤੇ ਜਾਓ ਤੇ ਇਹ ਸਾਰੇ ਡਿਸੀਜਨ ਦੀ ਕਾਪੀ ਤੁਸੀਂ ਵੀ ਬੜੇ ਆਰਾਮ ਨਾਲ ਕੱਢ ਸਕਦੇ ਆ। ਇਹ ਡਿਸੀਜਨ 3 ਜੱਜਾਂ ਨੇ ਕੀਤਾ, ਜਿਨ੍ਹਾਂ ਦੇ ਵਿੱਚ ਜਸਟਿਸ ਅਰੁਣ ਮਿਸ਼ਰਾ, ਉਹਨਾਂ ਦੇ ਨਾਲ ਜਿਹੜੇ ਦੂਸਰੇ ਜੱਜ ਸਾਹਿਬਾਨ ਨੇ ਉਹਨਾਂ ਨੇ ਰਲ ਕੇ ਜਿਹੜਾ ਡਿਸੀਜਨ ਦਿੱਤਾ, ਜਸਟਿਸ ਅਰੁਣ ਮਿਸ਼ਰਾ, ਜਸਟਿਸ ਅਬਦੁਲ ਨਜ਼ੀਰ ਤੇ ਜਸਟਿਸ MR ਸ਼ਾਹ ਨੇ। ਉਹ ਬੜਾ ਸਪਸ਼ਟ ਡਿਸੀਜਨ ਹੈ ਜਿਹਦੇ ਵਿੱਚ ਕਿਸੇ ਕਿਸਮ ਦੇ ਸ਼ੱਕ ਦੀ ਕੋਈ ਗੁੰਜਾਇਸ਼ ਨਹੀਂ। ਜੇ ਕੋਈ ਚਾਹਵੇ ਤੇ ਨੈਟ ਤੋਂ ਕੱਢ ਸਕਦਾ, ਜੇ ਫਿਰ ਵੀ ਕਿਸੇ ਨੂੰ ਕਾਪੀ ਚਾਹੀਦੀ ਹੋਈ ਤੇ ਤੁਸੀਂ ਜਸਵੀਰ ਜੀ ਨੂੰ ਕਹਿ ਦਿਓ, ਮੈਨੂੰ ਕਹਿ ਦੇਣਗੇ, ਮੈਂ ਇੱਥੋਂ ਕਾਪੀ ਇਹਨਾਂ ਨੂੰ ਮੇਲ ਕਰ ਦਿਆਂਗਾ। ਜਰੂਰ ਜੀ, ਬਹੁਤ ਬਹੁਤ ਧੰਨਵਾਦ ਜੀ ਜਾਣਕਾਰੀ ਲਈ। ਸੁਪਨ ਸਾਹਿਬ, ਛੋਟੀ ਜਿਹੀ ਬ੍ਰੇਕ ਦਾ ਵੇਲਾ ਹੋ ਗਿਆ। ਨੈਕਸਟ ਕਾਲਰ, ਵੈਲਕਮ ਜੀ ਪ੍ਰੋਗਰਾਮ 'ਚ। ਹਾਂਜੀ, ਸਤਿ ਸ੍ਰੀ ਅਕਾਲ ਪੰਨੂ ਸਾਹਿਬ ਜੀ। ਸਤਿ ਸ੍ਰੀ ਅਕਾਲ ਜੀ। ਮੈਂ ਇਹ ਪੁੱਛਣਾ, ਜਿਹੜਾ 12 ਸਾਲ ਦਾ ਇਹ ਕਾਨੂੰਨ ਬਣਿਆ, ਜੇ ਸਾਂਝੇ ਖਾਤੇ ਜਿੱਦਾਂ ਗਰਦਾਵਰੀਆਂ ਹੁੰਦੀਆਂ ਵੀ ਮਾਲਕ ਦੇ ਨਾਲ ਜਿਹਦੇ ਨਾਲ ਜ਼ਮੀਨ ਹੋਵੇ, ਅੱਗੇ ਤੇ ਏਦਾਂ ਸੀਗਾ, ਗਰਦਾਵਰੀ ਤਾਂ ਨਹੀਂ ਚੇਂਜ ਹੋਈ ਕੋਈ? ਇਹਨੇ ਗਰਦਾਵਰੀਆਂ ਚੇਂਜ ਨਹੀਂ ਹੋਈਆਂ,
ਪਰ ਜੇ ਕੱਲ ਨੂੰ ਕਿਸੇ ਨੇ ਇਹ ਕਹਿਤਾ ਕਿ ਤੁਸੀਂ 12 ਸਾਲ ਇੱਥੇ ਆਏ ਹੀ ਨਹੀਂ, ਗਰਦਾਵਰੀਆਂ ਪਟਵਾਰੀ ਕਰੀ ਗਿਆ ਚੇਂਜ ਨਹੀਂ ਕੀਤੀਆਂ ਨੇ, ਪਰ 12 ਸਾਲ ਕਬਜ਼ਾ ਕਰਨਾ ਮੇਰਾ ਰਿਹਾ, ਤੁਸੀਂ ਇੱਥੇ ਨਹੀਂ ਆਏ, ਤੇ ਉਹ ਇਸ ਕਬਜ਼ੇ ਦੇ ਬੇਸ ਦੇ ਉੱਤੇ ਉਹਦੇ ਕੋਲ ਕੋਈ ਨਾ ਕੋਈ ਜੇ ਡਾਕੂਮੈਂਟਸ ਹੋਣ ਦੀ ਗੱਲ ਵੀ ਮੈਂ ਤਾਰਦਾ ਰਿਹਾ, ਮਾਮਲਾ ਵੀ ਮੈਂ ਤਾਰਦਾ ਰਿਹਾ, ਸਭ ਕੁਝ ਮੈਂ ਹੀ ਕਰਦਾ ਰਿਹਾ, ਤੇ ਉਹਦੇ ਬੇਸ ਦੇ ਉੱਤੇ ਉਹ ਕੱਲ ਨੂੰ ਅਦਾਲਤ ਵਿੱਚ ਜਾ ਕੇ ਪਰਮਾਨੈਂਟ ਇੰਜੈਕਸ਼ਨ ਦੀ ਅਪੀਲ ਕਰ ਸਕਦਾ। ਥੈਂਕ ਯੂ ਜੀ। ਨਹੀਂ, ਸਾਂਝੇ ਖਾਤੇ ਤੇ ਜਿਹੜਾ ਸਾਂਝਾ ਖਾਤਾ ਉੱਤੇ ਵੀ ਇਹ ਹੋ ਸਕਦਾ, ਜਿੱਦਾਂ ਇੱਕ ਤੋਂ ਪਹਿਲੀ ਇੱਕ ਮੈਂ ਲਈ ਆ ਤੇ ਦੂਏ ਭਰਾ ਨੇ ਹੋਰ ਕਿਸੇ ਨੇ ਲੈ ਲਈ ਸਾਡਾ ਖਾਤਾ ਸਾਂਝਾ, ਤੇ ਉਹਨੂੰ ਮੈਂ ਪਹਿਲੀ ਚਕਾਤੀ, ਤੇ ਉੱਤੇ ਵੀ ਹੋ ਸਕਦਾ ਸਾਂਝੇ ਖਾਤੇ ਤੇ ਵੀ ਇਹ ਸੀਗਾ ਕਾਨੂੰਨ ਵੀ ਸਾਂਝੇ ਖਾਤੇ ਤੇ ਕਬਜ਼ਾ ਨਹੀਂ। ਜੇ ਉਹਨੇ ਤੁਸੀਂ ਮੇਰੀ ਗੱਲ ਨਹੀਂ ਨਾ ਸੁਣ ਰਿਹਾ, ਮੈਂ ਕਹਿੰਦਾ ਜੇ ਉਹਨੇ ਇਹ ਸਾਬਤ ਕਰਤਾ ਕਿ ਸਿਰਫ ਨਾਂ ਦਾ ਸਾਂਝਾ ਖਾਤਾ ਸੀ, ਇਹ ਤੇ ਪਿਛਲੇ 15-20 ਸਾਲਾਂ ਤੋਂ ਇੱਥੇ ਕਦੇ ਆਇਆ ਹੀ ਨਹੀਂ, ਫਿਰ ਉਹਦਾ ਇਕੱਲੇ ਦਾ ਬਣ ਜਾਏਗਾ ਰਾਤ ਇੰਨੇ ਸਾਲਾਂ ਤੋਂ ਇੱਥੇ ਆਏ ਨਹੀਂ, ਕਰਾ ਸਕਦਾ ਪਾਸਪੋਰਟ ਸਾਬਤ ਕਰਦੇ ਕਿ ਤੁਸੀਂ ਇਹਨਾਂ ਚ ਆਏ ਹੀ ਨਹੀਂ, ਕਦੇ ਉੱਥੇ ਬੜੇ ਹੀ ਨਹੀਂ ਸਿੱਖਾਂਗੇ। ਜੇ ਉਹਨੇ ਸਾਬਤ ਕਰ ਦੇਵੇ ਕਿ 12 ਸਾਲਾਂ ਤੋਂ ਮੇਰਾ ਇਕੱਲੇ ਦਾ ਕਬਜ਼ਾ, ਤੇ ਇਹ ਫਿਰ ਭਾਵੇਂ ਸਾਂਝਾ ਖਾਤਾ ਵੀ ਹੋਵੇ, ਇਹਦੇ ਦੇਖ ਕੇ ਉਹ ਅਦਾਲਤ ਤੋਂ ਪਰਮਾਨੈਂਟ ਇੰਜੈਕਸ਼ਨ ਦੇਣੀ ਪੱਕਾ ਕਬਜ਼ਾ ਮੰਗ ਸਕਦਾ। ਠੀਕ ਹੈ, ਥੈਂਕ ਯੂ ਜੀ, ਬਹੁਤ ਬਹੁਤ ਸ਼ੁਕਰੀਆ ਸ਼ਾਮਲ ਹੋਣ ਲਈ। ਜ਼ਿਆਦਾ ਗੱਲਬਾਤ ਨਹੀਂ ਲੰਬੀ ਕਰ ਸਕਦੇ। ਅਗਲੇ ਕਾਲਰ ਵੈਲਕਮ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਅੰਕਲ ਜੀ, ਸਵਾਲ ਸਾਡੇ ਪਿੰਡ ਬੇਗੋਵਾਲ ਦਾ, ਸਾਡੇ ਇਲਾਕੇ 'ਚ ਸੁਖਪਾਲ ਸਿੰਘ ਖਹਿਰੇ ਨੂੰ ਲੋਕਾਂ ਨੇ ਵੋਟਾਂ ਪਾ ਕੇ MLA ਬਣਾਇਆ ਸੀ। ਅੱਛਾ ਜੀ, ਨੁਮਾਇੰਦਾ ਚੁਣੀ ਹੈ, ਕੋਈ ਚੰਗੇ ਕੰਮ ਹੋਣ। ਜਦੋਂ ਸਾਡੇ ਬੇਗੋਵਾਲ ਦੇ ਵਿੱਚ ਇਸ ਟਾਈਮ ਸੜਕਾਂ ਦਾ ਬਹੁਤ ਮਾੜਾ ਹਾਲ ਹੈ, ਭਲਾਸੇ 'ਚ ਵੀ ਬਹੁਤ ਮਾੜਾ ਹਾਲ ਹੈ, ਤੇ ਸੁਖਪਾਲ ਸਿੰਘ ਖਹਿਰਾ MLA ਬਣ ਕੇ ਉੱਪਰ ਨੂੰ ਉਡਾਰੀਆਂ ਦੂਜੇ ਪਾਸੇ ਨੂੰ ਮਾਰ ਗਿਆ, ਤੇ ਜੇ ਉਹ ਸਾਡੇ ਬੰਦੇ ਜਿਹੜੇ ਉੱਥੇ ਕਮੇਟੀ ਦੇ ਮੈਂਬਰ ਬਣੇ ਨੇ, ਪ੍ਰਧਾਨ, ਉਹਨਾਂ ਕੋਲ ਆਪਣਾ ਪੈਸਾ ਹੈਗਾ 1 ਕਰੋੜ ਰੁਪਈਆ, ਜੇ ਸੜਕਾਂ ਦਾ ਕੰਮ ਬਣਾਉਣ ਲੱਗਦੇ ਨੇ ਤੇ ਰਮਨਜੀਤ ਸਿੰਘ ਚੱਕੀ ਉਹ ਤੇ ਕੰਮ ਨੂੰ ਰੋਕੀ ਜਾ ਰਿਹਾ, ਨੇ ਕੀ ਇਹਦਾ ਮਤਲਬ ਕਿ ਸੁਖਪਾਲ ਸਿੰਘ ਖਹਿਰਾ ਜਾਂ ਉਹ ਕੋਈ ਐਕਸ਼ਨ ਨਹੀਂ ਲੈ ਸਕਦੇ ਕਿ ਸੜਕਾਂ ਕਿਉਂ ਨਹੀਂ ਬਣ ਦਿੰਦੇ? ਦੇਖੋ, ਸੜਕਾਂ ਬਣਾਉਣ ਜਾਂ ਨਾ ਬਣਾਉਣ, ਇੱਥੇ ਹੁਣ ਜਲੰਧਰ ਸ਼ਹਿਰ ਦੇ ਵਿੱਚ ਤਾਂ ਕਿਸੇ ਨੇ ਪਲਟੀਨ ਨਾ ਮਾਰੀ ਹੈ, ਤੇ ਸਾਰੇ ਆਪੋ ਆਪਣੀ ਥਾਂ ਸੜਕਾਂ ਦੇ ਜਲੰਧਰ ਸ਼ਹਿਰ ਦੇ ਦਿੱਤੀਆਂ। ਜੇ ਪਿਛਲੇ ਵੀਰਵਾਰ ਅੱਜ ਦੇ ਦਿਨ ਮੈਂ ਉੱਥੇ ਗਿਆ ਸੀਗਾ, ਬਠਿੰਡੇ, ਉੱਥੋਂ ਹੋ ਕੇ ਆਇਆ, ਸੜਕਾਂ ਤੇ ਇੱਥੇ ਵੀ ਰਾਹ 'ਚ ਮੈਨੂੰ ਬਿਲਾਸਪੁਰ ਨਿਹਾਲ ਸਿੰਘ ਵਾਲੇ ਤੇ ਲੰਘਣਾ ਪਿਆ, ਉੱਥੇ ਵੀ ਟੁੱਟੀਆਂ ਨੇ ਕਈਆਂ ਥਾਵਾਂ ਦੇ, ਸਭ ਥਾਵਾਂ ਤੇ ਨੇ। ਸੁਖਪਾਲ ਸਿੰਘ ਖਹਿਰੇ ਦਾ ਕੇਸ ਵੱਖਰਾ, ਉਹਨੂੰ ਆਪਣਾ ਮਾਮਲਾ ਕਿਸੇ ਪਾਸੇ ਲਾਉਣਾ ਚਾਹੀਦਾ, ਜਾਂ ਤੇ ਉਹਨੂੰ ਅਸਤੀਫਾ ਪ੍ਰਵਾਨ ਕਰਾਉਣਾ ਚਾਹੀਦਾ, ਜਾ ਕੇ ਕਹਿ ਦੇਣਾ ਚਾਹੀਦਾ ਕਿ ਮੈਂ ਅਸਤੀਫਾ ਦਿੱਤਾ ਤੇ ਦਿੱਤਾ, ਜਾਂ ਫਿਰ ਕਹਿ ਦੇਣਾ ਚਾਹੀਦਾ ਕਿ ਮੈਂ ਅਸਤੀਫਾ ਵਾਪਸ ਲੈਣਾ, ਕੁਝ ਗੱਲ ਕਰਨੀ ਚਾਹੀਦੀ ਆ। ਜਿਸ ਤਰ੍ਹਾਂ ਉਹਨੇ ਇੱਕ ਢਿੱਕਾ ਜਿਹਾ ਬੈਠਾ, ਉਹ ਢਿੱਕੇ ਦਾ ਉਹਨੂੰ ਵੀ ਫਾਇਦਾ ਨਹੀਂ, ਪੰਜਾਬ ਨੂੰ ਵੀ ਫਾਇਦਾ ਨਹੀਂ, ਉਹਦੇ ਹਲਕੇ ਨੂੰ ਵੀ ਫਾਇਦਾ ਨਹੀਂ, ਖਾਸੋ ਜਿਹੜੀ ਪੋਜੀਸ਼ਨ ਬਣਦੀ ਹੈ, ਇਹਦੇ ਤੋਂ ਉਹਨੂੰ ਬਚਣਾ ਚਾਹੀਦਾ। ਮਿਹਰਬਾਨੀ ਜੀ ਸ਼ਾਮਲ ਹੋਣ ਵਾਸਤੇ। ਅਗਲੇ ਕੋਲ ਵੱਲ ਵਧਦੇ ਹਾਂ, ਸਵਾਗਤ ਹੈ ਜੀ। ਹਾਂਜੀ ਪੰਨੂ ਸਾਹਿਬ, ਲੱਗਦਾ ਹੁਣ ਨਾ ਬਾਹਰਲੇ ਜਿਹੜੇ ਸਿਟੀਜ਼ਨ ਲੋਕ ਹੋ ਗਏ, ਇਹਨਾਂ ਨੂੰ ਵੀ ਹਲ ਦੀਆਂ ਕਿੱਲੀਆਂ ਇੰਡੀਅਨ ਗਵਰਨਮੈਂਟ ਫੜਾਊਗੀ। ਮੈਂ ਹਲ ਦੀਆਂ ਕਿੱਲੀਆਂ ਕਿਉਂ? ਤੁਹਾਡੇ ਕੋਲ ਉੱਥੇ ਮਸ਼ੀਨਾਂ ਹੈਗੀਆਂ, ਤੁਸੀਂ ਉੱਥੇ ਲਾਓ। ਗੱਲ ਇਹ ਹੈ, ਜਿਹੜੀ ਗੱਲ ਤੁਸੀਂ ਕਹਿੰਦੇ ਕਿ ਹਲ ਦੀਆਂ ਕਿੱਲੀਆਂ ਆ ਕੇ ਪੜਨੀਆਂ ਪੈਣਗੀਆਂ, ਨਹੀਂ ਤੇ ਕਬਜ਼ਾ ਜਾਊਗਾ। ਇਹ ਮਸਲਾ ਪ੍ਰਾਪਰਟੀ ਦੇ ਕਬਜ਼ੇ ਵਾਲਾ ਗੰਭੀਰ ਹੈ, ਇਹਨੂੰ ਸੀਰੀਅਸਲੀ ਲਿਓ ਤੁਸੀਂ ਸਾਰੇ। ਜਿਹਦੀ ਕਿਸੇ ਦੀ ਪ੍ਰਾਪਰਟੀ ਹੈਗੀ ਆ, ਜਾਂ ਤਾਂ ਮੇਰੇ ਤੇ ਡਿਸਪੋਜ਼ ਆਫ ਕਰ ਦਿਓ। ਮੇਰੇ ਕੋਲ ਕਈ ਮਿੱਤਰ ਆਉਂਦੇ ਵੀ ਅਸੀਂ ਇੱਥੇ ਪ੍ਰਾਪਰਟੀ ਖਰੀਦਣੀ, ਮੈਂ ਕਹਿੰਦਾ ਨਾ ਤੁਸੀਂ ਆਉਣਾ ਮੁੜ ਕੇ ਉੱਥੇ, ਤੁਸੀਂ ਤਾਂ ਉੱਥੇ ਵਸੂਲਾ ਕਰਨਾ ਨਾ, ਤੁਹਾਡੇ ਬੱਚਿਆਂ ਨੇ ਆਉਣਾ। ਜਿਨ੍ਹਾਂ ਦੇ ਬੱਚਿਆਂ ਨੂੰ ਪਤਾ ਵੀ ਹੈ ਕਿੱਥੇ ਜਾਇਦਾਦ ਹੈ, ਉਹ ਕਹਿੰਦੇ ਜਾਇਦਾਦ ਜਾ ਕੇ ਉੱਥੇ ਅਸੀਂ ਨਵੇਂ ਕੋਰਟ ਚ ਫਸੇ ਪਈਏ, ਸਾਨੂੰ ਤਾਂ ਕੋਈ ਲੋੜ ਨਹੀਂ। ਜੇ ਲੋੜ ਨਹੀਂ, ਉਹਨਾਂ ਨੇ ਆਉਣਾ ਨਹੀਂ, ਤੇ ਤੁਸੀਂ ਕੰਮ ਉੱਥੇ ਇੰਨਾ ਪੈਸਾ ਲਾਉਣ ਦਿਓ। ਤੁਹਾਡੇ ਤੋਂ ਜਿਹਦੀ ਕਿਸੇ ਦੀ ਕੋਈ ਇਹੋ ਜਿਹੀ ਕੋਈ ਜ਼ਮੀਨ ਜਾਇਦਾਦ ਹੈਗੀ ਆ, ਉਹਨੂੰ ਕਿਸੇ ਨਾ ਕਿਸੇ ਪਾਸੇ ਲਾ ਦਿਓ, ਤੇ ਬਿਹਤਰ ਹੋਵੇਗਾ। ਲੰਮਾ ਸਮਾਂ ਲਮਕਾਉਣ ਦਾ ਤੁਹਾਨੂੰ ਫਾਇਦਾ ਨਹੀਂ। ਉਹ ਪੈਸਾ ਤੁਸੀਂ ਉੱਥੇ ਕਿਤੇ ਇਨਵੈਸਟ ਕਰੋ ਜਿਹੜਾ ਤੁਹਾਡੇ ਬੱਚਿਆਂ ਦੀ ਵੀ ਨਜ਼ਰ ਚ ਹੋਵੇ, ਤੇ ਕੱਲ ਨੂੰ ਉਹਨਾਂ ਦੇ ਕੰਮ ਆ ਸਕਦਾ ਹੋਵੇ, ਫਾਲਤੂ ਪੈਸਾ ਨਾ ਪਾਓ। ਥੈਂਕ ਯੂ ਜੀ ਸ਼ਾਮਲ ਹੋਣ ਵਾਸਤੇ। ਹਾਂਜੀ, ਹੈਲੋ, ਜੱਦੀਪੁਰ ਸੀ ਆ ਸਾਡੀ ਜ਼ਮੀਨ ਜਿੱਦਾਂ ਉੱਥੇ, ਤੇ ਸਾਨੂੰ ਤਾਂ ਇਹ ਵੀ ਨਹੀਂ ਪਤਾ ਵੀ ਗਰਦੌਰੀਆਂ ਜਾ ਕੇ ਪਟਵਾਰੀ ਨੂੰ ਮਿਲਣਾ ਹੁੰਦਾ ਵਾ ਗਰਦੌਰੀਆਂ ਕਰਾਉਣ ਲਈ। ਹਾਂਜੀ, ਇਹ ਬਹੁਤੇ ਕੰਮ ਤਾਂ ਭਰੋਸੇ ਦੇ ਉੱਤੇ ਚੱਲਦੇ ਆ। ਅਸੀਂ ਕਿਹੜਾ ਗੁਰਦੁਆਰਿਆਂ ਦਾ ਪਤਾ ਕਰਨ ਜਾਂਦੇ, ਅਸੀਂ ਵੀ ਭਰੋਸੇ ਤੇ ਰਹਿੰਦੇ ਆ। ਉਸ ਭਰੋਸੇ ਦੇ ਵਿੱਚ ਕਿਤੇ ਨਾ ਕਿਸੇ ਨੂੰ ਕਿੱਡੀ ਲੱਗ ਜਾਂਦੀ ਹੈ, ਜਿਹਨੂੰ ਲੱਗ ਜਾਂਦੀ ਹੈ ਰੋਂਦਾ। ਬਾਕੀ ਕਹਿੰਦੇ ਸਾਡੇ ਬੜੇ ਚੰਗੇ ਬੰਦੇ ਆ, ਉਹ ਉਹਦੇ ਸਾਰੇ ਚੰਗੇ ਆ,
पर पंजाबी का मुहावरा दुध से बुध फिसदियां पता नहीं लगता, की पता कदों किसी ने नीत बदल लेनी है। मैं बड़े बंदियां नूं नीतां बदलते हुए देखिया। मैं नहीं चाहूंगा कि तुहाडे कोल किसी ने इहो धक्का होवे, पर कईयां नाल हो चुका। इस करके मेरा काम तो सिर्फ यह है कि घर पक्का रख ते जोर ना किसी नूं आख, आपो अपने घर पक्के रखो, तुसीं अपने प्रबंध पक्के रखो। बेहतर यह है कि जायदाद इंडिया दे विच हुण मुड़ मुड़ के बनाउण दी थां तुसीं पैसा उत्ते अपने बच्चों की नजर हेठ उत्थे लाओ, जिहड़ा उन्हां नूं पता होवे कि साडे बापू ने लाया ते फलाणे थां ते साडा पैसा। बहुत बहुत शुक्रिया जी, थैंक यू वेरी मच, बेस्ट ऑफ लक सारे नूं कहने दे इस मामले च। अगले कॉलर साडे आस्ट्रेलिया तो लाइव ने, तुहाडा स्वागत है जी। हाँ जी, सत श्री अकाल जी। सत श्री अकाल जी। सत श्री अकाल जी। मेरा क्वेश्चन मोदी साहब बारे है। सर, उन्होंने डोमैसटिक परफॉर्मेंस पर साइड ते रख के जे इंटरनेशनल परफॉर्मेंस वाल देखिए, जिहड़ी उन्होंने वक्री पहचान बनाई है, उन्हें तुहाडे बारे की कमेंट ने? तो सर, पिछले कॉलर ने सुखबाल सिंह खेरा का जिक्र किया है। सर, मैं उन्होंने पिछले एक इंटरव्यू सुनी थी जिथे उन्होंने दस्सिया कि वो कैंसर नाल डायग्नोस हुए हैं। थैंक यू सर। कैंसर मैनू ये गल का नहीं पता, मेरे वास्ते नवी पोजीशन है, तुम दसी गल फिर मेहरबानी। देखो, मोदी साहब इंटरनेशनल लेवल से जाते हैं, ठीक है यार, वो पहले तो नहीं चले, उस तो पहले भी बथेरे जाते रहे, जो जाते हैं तो उन्होंने जान का हक है। हक की उन्होंने ड्यूटी भी शामिल है। अज अज मौकों के उत्ते सरकारां दे मुखियां नूं, प्रधानमंत्रियों नूं, राष्ट्रपतियों नूं दूसरे देशों जाना पैंदा। कहना साडा प्रधानमंत्री तो नहीं जाता, नरसिम्हा राव जाता सी, सारे कहते सी बाहर ही तुरया फिरदा, फिर वाजपेयी जाता सी, कहते बाहर ही तुरया फिरदा, मनमोहन सिंह जाता सी, उहदे भी यह दोष लगा कि हुण मोदी जाता तां भी। कुछ इंटरनेशनल लैवल से इहो जिहे काम हुंदे आ जिहड़े करन वास्ते जाना ही पैंदा। डोनाल्ड ट्रंप भी जाता, कौन नहीं जाता, सारे जाते ने। उत्थे इंटरनेशनल रिलेशन रखने वक्री गल है। नरेंद्र मोदी ने अजकल एक नवा काम शुरू किया कि बाहर इंप्रैशन देने वास्ते कि मोदी गया 60,000 का कट हो गया। तो 60,000 का कट जो कौन ने, उत्थों के लोग होंगे नहीं, उत्थे वसदे पंजाबी ते भारतीय भाईचारे के लोग जो है वो होंगे आ। जे हम तुहाडे कोल इत्थे कनेडा दे विच खोज करो, मेरा रफ जिहा अंदाजा 4 या 5 लाख तो पंजाबी वास्ते ही होंगे, तो जो भारतीय सारे रलाइए 8 लाख तो हो जाने हैं। तो नरेंद्र मोदी इत्थे आवे ते जोर ला के सरकार दीयां सारियां एजेंसियां जोर लाण, ओहदी पार्टी भी जोर लावे ते ओहदे कोई 60,000 बंदे उत्थे इकट्ठे कर भी लवे। ते 60,000 इंडियन होने जो कनेडा वाले उन्होंने लोगों तक की असर होगा। तो अपने दौरिया इस तरह उन्होंने राजनीति वास्ते नहीं वरतना चाहिए। उदा दौरे कर जाना एक डिप्लोमेसी का हिस्सा। इंदिरा गांधी भी जाती सी, नेहरू के वक्त दौरे कर होंगे सी, उदों डिप्लोमेसी भी होने वर्गी नहीं सी होंगी, पर उदों बाद लगातार सारे जाते रहे। बहुत बहुत शुक्रिया जी आस्ट्रेलिया तो कॉल करने वास्ते। नेक्स्ट कॉल वाल चलते हैं, स्वागत है जी। हाँ जी, पंडित जी जसवीर जी, सत श्री अकाल। सत श्री अकाल जी। सवाल है, दिल्ली यूनिवर्सिटी दे विच ओदे चंद्रशेखर ते भगत सिंह दी स्टैचू दे नाल इन्हां ने लाता सावरकर दा बुत। ये विचारधारा ते दी बिल्कुल वखरी सी ते इकट्ठे दे बुत तां लाई दे जे सारियां दी विचारधारा इक्को होवे। ते दूसरा फिरोशा कोटला दा नाम भी बदल के इन्हां ने अरुण जेतली दे नाम ते रखता। तेनू किद्दां देखदे हो तुसीं इस चीज नूं? देखो, अरुण जेतली दिल्ली की क्रिकेट एसोसीएशन का बड़ा लंबा समा प्रधान रहा। उस दौरान उत्थे स्टेडियम का कुछ हिस्सा बनाया गया, कंस्ट्रक्शन बहुत सारे काम उसकी अगुवाई च हुए सन। उन्होंने कामों के दौरान कुछ केस भी बने, रौला भी था, पर किसी केस के अरुण जेतली को अदालत वालों नोटिस नहीं सी गया, बार बार खारिज हो जाते रहे, कोई सजा नहीं सी। जो दिल्ली की क्रिकेट एसोसीएशन सर्वसम्मति ने मता पास करती है कि असी अपने मरहूम प्रधान के नाम के उत्ते स्टेडियम का ना करना, इतने किसी ने की इतराज है करता तो करता। उन्होंने इदा के ना चेंज अजकल बहुत कुछ होंगे पाया। तो पहला सवाल तुहां पूछा वो मैनू भी इतराज है, क्योंकि वीर सावरकर की जी विचारधारा वो एक धर्म है, जी विचारधारा थी। भगत सिंह, चंद्रशेखर, सरदार सिंह, बोस, ये सारे लोग जोड़े सैकुलर सन। उत्थे जाके भारतीय जनता पार्टी की विद्यार्थी जथेबंदी ने हटाता कि दूसरे पासों कांग्रेसी जथेबंदी वाले आए, उन्होंने बाकी सारे पोस्ट रहन दिते, जो वीर सावरकर का पोस्ट सी उहदे उत्ते काल कमाई दी। अगले दिन तक यूनिवर्सिटी वाले ने खड़े हटाते, फिर आखिर जिहदा पैसा बाद करांगे।
पर जे इन्होंने उत्थे साबरकर की फोटो लाई ना होंगी तो घट्टो घट जी उसकी बेइज्जती करवा ली इन्होंने उस ना होंगी ਉਹਦੇ ਤੋਂ ਬਚੇ ਰਹਿੰਦੇ ਖੱਤਿਆਂ ਨੇ ਉਹ ਚੁੱਕੀ ਹੈ ਉਹ ਤਾਂ ਉਲਟਾ ਤੋਂ ਇਹਨਾਂ ਨੇ ਬਦਨਾਮੀ ਕੱਲੇ ਪੋਈ ਹੈ। ਸ਼ੁਕਰੀਆ ਜੀ। ਥੈਂਕ ਯੂ ਜੀ, ਬਹੁਤ ਬਹੁਤ ਸ਼ੁਕਰੀਆ। ਨੈਕਸਟ ਕਾਲਰ ਜੀ ਹਮਸਫਰ। ਹਾਂਜੀ ਭਾਜੀ ਸਤਿ ਸ੍ਰੀ ਅਕਾਲ ਜੀ। ਪੰਨੂ ਸਾਹਿਬ ਸਤਿ ਸ੍ਰੀ ਅਕਾਲ ਜੀ। ਮੈਂ ਪੁੱਛਣਾ ਸੀਗਾ ਜੀ ਜਿਹੜੇ ਜਿਵੇਂ ਮਾਰਕੀਟ ਬਣਾਈ ਹੋਈ ਆ ਦੁਕਾਨਾਂ ਦੁਕਾਨਾਂ ਕਿਰਾਏ ਤੇ ਚਾੜੀਆਂ ਜਿਹੜੇ ਉਹ ਵੀ 12-12 ਸਾਲ ਤੋਂ ਜਿਹੜੀਆਂ ਦੁਕਾਨਾਂ ਜਾਂ 15-20 ਸਾਲਾਂ ਤੋਂ ਚੱਲੀ ਜਾਂਦੀਆਂ ਉੱਥੇ ਉਹ ਵੀ ਆ ਜਾਣਗੀਆਂ ਜੀ ਕਬਜ਼ੇ ਦੇ ਵਿੱਚ ਹੀ। ਦੇਖੋ ਇਹਦੇ ਵਿੱਚ ਹਰ ਕਿਸਮ ਦੀ ਇਨਮੂਵੇਬਲ ਪ੍ਰਾਪਰਟੀ ਇਨਮੂਵੇਬਲ ਉਹ ਹੁੰਦੀ ਹੈ ਜਿਹੜੀ ਖਿਸਕਾਈ ਨਹੀਂ ਜਾ ਸਕਦੀ, ਇੱਕੋ ਥਾਂ ਤੇ ਰਹਿੰਦੀ ਹੈ, ਜ਼ਮੀਨ ਜਾਇਦਾਦ ਮਕਾਨ ਦੁਕਾਨ ਇਹ ਸਾਰਾ ਚਾਹੁੰਦਾ। ਪਰ ਜੇ ਤੁਹਾਡਾ ਉੱਤੇ ਬਕਾਇਦਾ ਕਿਰਾਏਨਾਮਾ ਲਿਖਿਆ ਤੁਸੀਂ ਹਰ ਸਾਲ ਜਾਂ 2 ਸਾਲਾਂ ਬਾਅਦ ਕਿਰਾਏਨਾਮੇ ਦੀਆਂ ਸ਼ਰਤਾਂ ਚੇਂਜ ਕਰਦੇ ਆ, ਕਿਰਾਇਆ ਵਧਾਉਂਦੇ ਆ, ਫਿਰ ਉਹਦਾ ਲਗਾਤਾਰ 12 ਸਾਲ ਦਾ ਰਜਿਸਟ੍ਰੇਸ਼ਨ ਨਹੀਂ ਬਣਦਾ। ਫਿਰ ਇਹ ਹੁੰਦਾ ਕਿ ਕਾਰੋਬਾਰੀ ਢੰਗ ਨਾਲ ਬਕਾਇਦਾ ਕਿਰਾਏਨਾਮੇ ਤੇ ਉਹ 12 ਸਾਲ ਨਹੀਂ ਰਹਿੰਦੀ। ਪਰ ਜੇ ਇੱਕ ਵਾਰੀ ਕਿਰਾਇਆ ਦੇ ਕੇ ਦੇ ਆਏ ਤੇ ਮੁੜ ਕੇ 12 ਛੱਡ ਕੇ 14 ਸਾਲ ਤੱਕ ਵੀ ਤੁਹਾਂ ਕਦੇ ਪੁੱਛਿਆ ਨਾ ਜਿੰਨਾ ਕਿਰਾਇਆ ਦੇ ਜਾਂਦਾ ਤੁਸੀਂ ਲਈ ਜਾਂਦੇ ਆ, ਨਾ ਤੁਸੀਂ ਵਧਾਇਆ ਨਾ ਉਹ ਸਹਿਮਤ ਹੋਇਆ ਨਾ ਤੁਸੀਂ ਉਹਨਾਂ ਨੂੰ ਨੋਟਿਸ ਦਿੱਤਾ, ਉਹ 12 ਸਾਲ ਤੋਂ ਵੱਧ ਲੰਘ ਗਿਆ ਤੇ ਫਿਰ ਇਹ ਹੋ ਗਿਆ ਕਿ ਇਹ ਕਰ ਗਿਆ। ਬਿਹਤਰ ਹੈ ਕਿ ਇਹੋ ਜਿਹੇ ਕਿਰਾਏਨਾਮੇ ਰਿਨਿਊ ਕਰਾਉਂਦੇ ਰਹੋ, ਨਾਲ ਦੀ ਨਾਲ ਜਿਹੜਾ ਸਰਕਾਰ ਦੇ ਰੇਟ ਨੇ ਉਹਦੇ ਮੁਤਾਬਕ ਇਨਕਰੀਜ਼ ਕਰਦੇ ਰਹੋ। ਭਾਵੇਂ ਤੁਸੀਂ 10% ਦੀ ਇਨਕਰੀਜ਼ ਕਰੋ, ਉਹ ਕਿਰਾਏਨਾਮਾ ਨਵਾਂ ਹੋ ਜਾਂਦਾ ਫਿਰ 12 ਸਾਲ ਦਾ ਜਿਹੜਾ ਐਡਵਾਂਸ ਪੋਜੀਸ਼ਨ ਹੈ ਉਹਦੇ ਵਿੱਚ ਨਹੀਂ ਆਊਗਾ। ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ ਜੀ। ਜਿਹੜਾ ਬਿਨਾਂ ਲਿਖ ਲਿਖਾਏ ਤੋਂ ਵੀ ਵਧਾ ਲੈਣੇ ਆਪਾਂ, ਚੱਲ ਯਾਰ ਤੂੰ 50 ਰੁਪਏ ਜਾਂ 100 ਰੁਪਇਆ ਜਿਹੜਾ ਬਿਨਾਂ ਲਿਖ ਲਿਖਾਏ ਤੋਂ ਦਿੱਤਾ ਉਹ ਤੁਸੀਂ ਆਪ ਹੀ ਦੇਤਾ ਕਿ ਤੁਸੀਂ ਸੰਭਾਲਿਆ ਜਾਂਦਾ। ਅੱਛਾ ਜੀ, ਫਿਰ ਤਾਂ ਆਪ ਹੀ ਕਹਿਤਾ ਸੰਭਾਲ ਲਾ ਵੀ। ਓਕੇ ਜੀ, ਖਿਆਲ ਰੱਖੋ ਥੋੜਾ। ਤੁਸੀਂ ਆਪ ਹੀ ਜਦੋਂ ਗੱਲ ਹੈ ਨਾ ਕਿ ਬਿਨਾਂ ਲਿਖਤ ਤੋਂ ਤੁਸੀਂ ਇਹਨੂੰ ਭਰਾ ਆਏ ਹੋ, ਜੇ 12 ਸਾਲ ਹੋ ਗਏ ਤੇ ਫਿਰ ਉਹਦਾ ਅਦਰ ਤੁਹਾਡਾ ਨਹੀਂ। ਸੋ ਹੁਣ ਬਹੁਤਿਆਂ ਨੂੰ ਫਿਕਰ ਪੈ ਜਾਣਾ ਇਸ ਗੱਲ ਦਾ ਵੀ ਉਹਨਾਂ ਦੀਆਂ ਵੀ ਕਿਤੇ ਪ੍ਰਾਪਰਟੀਆਂ ਇਸ ਤਰ੍ਹਾਂ ਨਾ ਚਲੇ ਜਾਣ। ਬਿਲਕੁਲ ਫਿਕਰ ਪੈ ਜਾਣਾ। ਤੁਹਾਨੂੰ ਯਾਦ ਹੋਵੇਗਾ ਇਸ ਮਸਲੇ ਤੇ ਸਭ ਤੋਂ ਪਹਿਲਾਂ ਮੁੱਦਾ ਮੈਂ ਚੁੱਕਿਆ, ਮੈਂ ਉੱਥੇ ਦਿਨ ਤੋਂ ਲੱਗਾ ਸੀ, ਮੇਰੇ ਕੋਲ ਬਹੁਤ ਲੋਕਾਂ ਦੀਆਂ ਗੱਲਾਂ ਆਈਆਂ। ਪਰਸੋਂ ਵਾਲੇ ਪ੍ਰੋਗਰਾਮ ਤੋਂ ਵੀ ਕਈਆਂ ਨੇ ਪੁੱਛਿਆ ਸੀ, ਪਰ ਜਦ ਤੱਕ ਨਸੀਬ ਨਹੀਂ ਕਰਦੀ ਮੇਰੇ ਕੋਲ ਨਹੀਂ ਸੀ ਆ ਜਾਂਦੀ ਤੇ ਮੈਂ 2 ਵਕੀਲਾਂ ਨਾਲ ਸਲਾਹ ਨਹੀਂ ਸੀ ਕਰ ਲੈਂਦਾ। ਉਹਨਾਂ ਚਿਰ ਤੱਕ ਮੈਂ ਉਹਦੇ ਖੁੱਲ ਕੇ ਗੱਲ ਨਹੀਂ ਸੀ ਕਰਨੀ ਚਾਹੁੰਦਾ। ਅੱਜ ਇੱਥੇ ਕਰਕੇ ਕੀਤੀ ਹੈ और बड़ा स्पष्ट मैं तुम दसी ना कि जो मैं ला का एक्सपर्ट मैनेजर मैं वकील नहीं, पर जो मैं दसिया कि जिसला मैं पढ़िया सारा डिसीजन जिन्हें मैंने समझ पई है तो सारी मैं दसी जाना, जो किसी ने कापी चाहिए हो तो मैं तुम भेज दूंगा, तुम नाम दे दो। ठीक है जी, अगले कॉल वाल चलते हैं जी। स्वागत है जी। हाँ जी भाई, सत श्री अकाल पन्नू साहब। सत श्री अकाल जी। सत श्री अकाल जी। जी सत श्री अकाल जी। हाँ जी पन्नू साहब जी, अपने अपने भारत भूषण ਨੂੰ ਕਹਿੰਦੇ ਉਹਦੇ ਆਫਿਸ ਦੇ ਵਿੱਚ ਜਾ ਕੇ ਭਾਵੇਂ 2-3 ਬੰਦਿਆਂ ਨੇ ਕੁੱਟਿਆ ਉਹਨੂੰ, ਉਹਨੇ 370 ਬਾਰੇ ਕੋਈ ਆਪਾਂ ਨੇ ਬੋਲਿਆ ਹੋਊਗਾ ਜਾਂ ਕਿਦਾਂ ਵੀ ਗਲਤ ਕੀਤਾ ਗਵਰਨਮੈਂਟ ਨੇ ਜਾਂ ਕੋਈ ਵੀ, ਤੇ ਜਿਹੜਾ ਇਦਾਂ ਇੱਕ ਯਾਰ ਉਹਨੂੰ ਉਹ ਸ਼ਾਇਦ ਤੁਸੀਂ ਰਹਿਣ ਦਿਓ, ਮੈਂ ਤੁਹਾਨੂੰ ਦੱਸਦਾ ਉਹ 2012 ਦੀ ਖਬਰ ਹੈ, ਹੁਣ ਮੁੜ ਕੇ ਕਹੀ ਜਾਂਦੇ ਨੇ ਉਹ ਪੁਰਾਣੀਆਂ ਖਬਰਾਂ ਮੁੜ ਚੁੱਕੀਆਂ ਜਾ ਰਹੀਆਂ। ਉੱਥੇ ਨੂੰ ਅੰਨਾ ਟੀਮ ਦੇ ਲਿਖੂ ਨੰਬਰ ਲਿਖਿਆ ਹੋਇਆ, ਥੋੜੀ ਅੰਨਾ ਟੀਮ ਹੈਗੀ ਹੈ। ਇਹ ਉਦੋਂ ਵਾਲੀਆਂ ਗੱਲਾਂ ਮੁੜ ਚਲੋ ਠੀਕ ਆ ਜੀ। ਤੇ ਜਿਹੜਾ ਦੂਜਾ ਸਵਾਲ ਮੇਰਾ ਆਪਣੇ ਰੋਦਾਸ ਜਿਹੜਾ ਟੈਂਪਲ ਢਾਇਆ ਦਿੱਲੀ ਦੇ ਵਿੱਚ, ਇਹ ਕਹਿੰਦੇ ਆਪਣੇ ਦੂਜੀ ਜਗ੍ਹਾ ਦਵਾਂਗੇ ਕਿੱਦਾਂ ਜਿਹੜੇ ਐਜੀਟੇਸ਼ਨ ਵਗੈਰਾ ਚੱਲੀ ਆ ਉਹਦੇ ਬਾਰੇ ਕੋਈ ਹੋਰ ਹੀ ਗੱਲਬਾਤ ਉੱਥੇ ਠੱਪ ਹੋ ਗਿਆ ਕੰਮ, ਇਹਦੇ ਬਾਰੇ ਦੱਸਿਓ। ਨਹੀਂ ਉਹ ਗੱਲ ਚੱਲਦੀ ਪਈ ਆ ਔਰ ਸਰਕਾਰ ਦੇ ਉੱਤੇ ਪ੍ਰੈਸ਼ਰ ਬਹੁਤ ਆ। ਕੱਲ ਵੀ ਰਵਿਦਾਸ ਭਾਈਚਾਰੇ ਦੇ ਲੋਕਾਂ ਨੇ ਇੱਕ ਕੇਂਦਰੀ ਮੰਤਰੀ ਦਾ ਘਰ ਘੇਰਨ ਦਾ ਯਤਨ ਕੀਤਾ। ਅਕਾਲੀ ਦਲ ਕਹਿੰਦਾ ਅਸੀਂ 7 ਮੈਂਬਰੀ ਕਮੇਟੀ ਬਣਾਤੀ ਆ, 7 ਛੱਡ ਕੇ 11 ਮੈਂਬਰੀ ਕਮੇਟੀ ਬਣਾਉਣ। ਜਦੋਂ ਦਿੱਲੀ 'ਚ ਜਾ ਕੇ ਮਿਲ ਕੇ ਹੱਲ ਕਰਾਉਂਦੇ ਨਹੀਂ, ਇੱਥੇ ਤਾਂ ਕਮੇਟੀਆਂ ਸਿਰਫ ਰਾਜਸੀ ਆ ਤੇ ਦਿੱਲੀ ਜਾ ਕੇ ਇਹਨਾਂ ਨੇ ਕਰਾਉਣਾ ਨਹੀਂ, ਕਿਉਂਕਿ ਜੇ ਉੱਥੇ ਮੋਦੀ ਸਾਹਿਬ ਨੂੰ ਕੋਈ ਗੱਲ ਨਾਲ ਸਖਤੀ ਨਾਲ ਆਖੀ ਉਹਨੇ ਆਖਣਾ ਬੰਦੇ ਬੜੇ ਵਿਹਲੇ ਬੈਠੇ ਉਹਨਾਂ ਤੇ ਵਜ਼ੀਰ ਨੂੰ ਨਵਾਂ ਬਣਾ ਲੈਣਾ, ਤੁਸੀਂ ਆਪਣੀ ਵਾਲੀ ਕੁਰਸੀ ਛੱਡ ਦਿਓ। ਇਹ ਇਸ ਕਰਕੇ ਉੱਥੇ ਸਖਤੀ ਨਾਲ ਗੱਲ ਕਰਦੇ ਨਹੀਂ, ਇੱਥੇ ਪੰਜਾਬ ਦੇ ਵਿੱਚ ਕਰੀ ਜਾਂਦੇ ਨੇ। ਪੰਜਾਬ ਸਰਕਾਰ ਇਹਦਾ ਹੱਲ ਕੋਈ ਨਹੀਂ ਕਰ ਸਕਦੀ ਕਿਉਂਕਿ ਦਿੱਲੀ ਦਾ ਮਾਮਲਾ, ਦਿੱਲੀ ਦੀ ਕੇਜਰੀਵਾਲ ਸਰਕਾਰ ਹੱਲ ਕੋਈ ਨਹੀਂ ਕਰ ਸਕਦੀ ਕਿਉਂਕਿ ਡੀਡੀ ਦਾ ਨਾਮ ਹੈ ਦਿੱਲੀ ਗਵਰਨਮੈਂਟ ਅਥਾਰਟੀ ਦਾ, ਜਿਹੜੀ ਦਿੱਲੀ ਸਰਕਾਰ ਦੇ ਅੰਦਰ ਨਹੀਂ ਗਈ ਕੇਂਦਰ ਸਰਕਾਰ ਦੇ ਅੰਦਰ, ਉਹਦੇ ਵੀ ਦਖਲ ਨਹੀਂ ਦੇ ਸਕਦੀ। ਜੇ ਕੋਈ ਦਖਲ ਦੇ ਸਕਦਾ ਤੇ ਕੇਂਦਰ ਸਰਕਾਰ ਦੇ ਵਿੱਚ ਪ੍ਰਧਾਨ ਮੰਤਰੀ ਦਖਲ ਦੇ ਸਕਦਾ ਜਾਂ ਫਿਰ ਅਰਬਨ ਡਿਵੈਲਪਮੈਂਟ ਦਾ ਮੰਤਰੀ ਆ ਸਰਦਾਰ ਹਰਦੀਪ ਸਿੰਘ ਪੁਰੀ, ਉਹ ਕੁਝ ਕਰ ਸਕਦਾ, ਬਾਕੀ ਕੋਈ ਨਹੀਂ ਕੁਝ ਕਰ ਸਕਦਾ।
ਥੈਂਕ ਯੂ ਜੀ, ਬਹੁਤ ਬਹੁਤ ਸ਼ੁਕਰੀਆ। ਸੋ ਪੰਨੂ ਸਾਹਿਬ ਦੇ ਨਾਲ ਹੀ ਸਮਾਂ ਸਮਾਪਤੀ ਵੱਲ ਜਾ ਰਿਹਾ। ਸੋ ਅਸੀਂ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਆਪਣੀ ਗੱਲਬਾਤ ਹੋਏਗੀ ਮੰਡੇ ਦੀ ਸ਼ਾਮ ਨੂੰ। ਤੁਸੀਂ ਰੱਖਣਾ ਆਪਣਾ ਖਿਆਲ, ਬਹੁਤ ਸਾਰਾ ਖਿਆਲ ਜੀ। ਜੀ ਮਿਹਰਬਾਨੀ। ਥੈਂਕ ਯੂ ਜੀ, ਸਤਿ ਸ਼੍ਰੀ ਅਕਾਲ।